वाहिगुरु जी का खालसा वाहिगुरु जी की फतेह। जुगो जुग अटल जबर छतर तख्तां दे मालक गुरगद्दी ते सुभाईमान श्री गुरु ग्रंथ साहिब जी आदि पावन हजूरी विच पिछले पहर के दीवाना दियां हाजरियां भरते हुए सत संग दियां घड़ियां नूं आप जी मान रहे हो। भागां भरिया अवसर प्राप्त होया इस वेले का पूर्ण लाभ प्राप्त करिए। इतिहास के पावन प्रसंगां दे विचों आप जी ने सरवण कीता सी। गंगा के किनारे काशी विच पलस दे पंडित ने जदों साधु नूं दसिया उहदे पिछले जन्मां दे कर्मां दा फल इस जन्म च मिलिया है। रब ते कीते हुए रोसे दूर हो गए। अपनी हालत दसी भी तू सोचता होएगा पंडित परमात्मा है, पत्नी गाल तो बिना गल नहीं करती। मैं पिछले जन्म दे विच तां सी, मेरी पत्नी का जन्म सी खोती का। इहदी पिठ ते मैं जख्म वेखिया आण बैठा चुंझां मारियां। जद इहनूं पीड़ा होई अपनी पीड़ा नूं मटाउण वास्ते गंगा दे पानी विच जा वड़ी। मैं अपनी चुंझ बड़ी जोर दी मारी उस हड्डी विच फस गई। दर्द तो विलाप करती हुई जदों डूंगे पानी विच जा वड़ी तो उन्हां दी डुब के मौत हो गई। उस जन्म विच मैं चुंझां मार मार इहनूं दुख दिता। अज सवेर तो लैके शाम तक जिंदगी दे जिन्ने दिन लंघे ने साल लंघे ने इहदियां गालां इहदियां हुज्जतां इहदे बोलां ने मैनू अंदरों साड़ के रखे। पर मैं उस परमात्मा का शुक्रगुजार करना रब्बा तू फिर भी इंसाफ कर, कि मेरे कीते हुए कर्म ने तेनू लांघा की दे। जिस साधु ने गिला कीता सी भी मैं इस जन्म च कोई पाप नहीं कीता ते मेरी ते बांह वड्डी गई। हुण समझ आ गया पिछले जन्म च तपस्या करदे ने कसाई ने पूछया कोई गां ते नहीं गई, इहदे नाल इशारा कीता सी। उस गां ने राजे दी नूंह बन के राजे का पुत जो पिछले जन्म च कसाई सी छुरा मार बदला ले लिया ते गल तेरे पा दिता। तू दरवाजे ते बैठा सी क्योंकि तू इशारा कीता सी। इन्हां सारे प्रकरणां नूं आप जी ने बड़े विस्तार सहित सरवण कीता। आओ सत संग दीयां घड़ियां दा आनंद माणीए। गुरु रामदास पातशाह किवें किरपा कर रहे। नवाओ सीस प्रेम दी पाओ सांझ गज बज के आखो जी सतनाम श्री वाहिगुरु साहिब जी। सतनाम श्री वाहिगुरु साहिब जी। गुर दिज संत तेन दुख पावै, जिसके साच रहे जिसके साच कहे होए जावे। धन धन गुरु रामदास पातशाह
ਸਬਰਵਾਲ ਤੀਰਥੇ ਨੂੰ ਉਪਦੇਸ਼ ਬਖਸ਼ ਰਹੇ। ਸਤਿਗੁਰਾਂ ਦਾ ਉਪਦੇਸ਼ ਹੈ ਜੀਵਨ ਵਿੱਚ ਸੱਚ ਕਮਾਉਣਾ, ਕਦੇ ਝੂਠ ਨਹੀਂ ਬੋਲਣਾ। ਭਾਵੇਂ ਗੱਲ ਤੇ ਆਰਾ ਰੱਖਿਆ ਜਾਵੇ, ਜ਼ਿੰਦਗੀ ਜਾਂਦੀ ਜਾਣ ਨਹੀਂ, ਪਰ ਝੂਠ ਨਾ ਬੋਲੀ। ਤੇ ਜੀਵਨ ਵਿੱਚ ਇਹ ਵੀ ਗੁਣ ਸਤਿਗੁਰਾਂ ਨੇ ਆਪਣੇ ਸਿੱਖਾਂ ਨੂੰ ਦੱਸੇ। ਕੋਈ ਸਾਧੂ ਹੋਵੇ, ਸਿੱਖ ਹੋਵੇ, ਗਊ ਹੋਵੇ, ਗਰੀਬ ਹੋਵੇ, ਕਦੇ ਕਿਸੇ ਤੇ ਹੱਥ ਚੁੱਕ ਵਾਰ ਨਾ ਕਰੀ। ਪੰਜਵੀਂ ਔਰਤ, ਕਦੇ ਕਿਸੇ ਔਰਤ ਦੇ ਉੱਤੇ ਗੁਰੂ ਕੇ ਖਾਲਸੇ ਨੇ, ਗੁਰੂ ਕੇ ਸਿੱਖ ਨੇ ਹੱਥ ਨਹੀਂ ਚੁੱਕਣਾ, ਕਿੰਨੀ ਵੀ ਗਲਤ ਹੋ ਗਈ। ਕਦੇ ਗਰੀਬ ਨੂੰ ਨੀਚਾ ਨਹੀਂ ਵਿਖਾਉਣਾ, ਗੁਰੂ ਕੇ ਸਿੱਖ ਨੂੰ ਮਾੜੇ ਸ਼ਬਦ ਕਦੇ ਨਹੀਂ ਬੋਲਣੇ, ਭਾਵੇਂ ਕਿੰਨੇ ਵੀ ਗੁਨਾਹ ਕਿਉਂ ਨਾ ਕੀਤੇ ਹੋਣ। ਸਤਿਗੁਰੂ ਕਹਿੰਦੇ ਜੇ ਤੂੰ ਇਹ ਸਭ ਕੁਝ ਕਰਨਾ ਚਾਹਿਆ ਸਿਖਾ, ਫਿਰ ਧਰਮਰਾਜ ਨੇ ਜਿਹੜਾ ਲੇਖਾ ਲੈਣਾ ਸੀ, ਉਸ ਲੇਖੇ ਵਿੱਚ ਤੂੰ ਵਿਚੋਲਾ ਬਣ ਜਾਣਾ, ਕਿਉਂਕਿ ਕੀਤੇ ਹੋਏ ਕਰਮਾਂ ਨੂੰ ਇੱਥੇ ਹਰ ਇਨਸਾਨ ਨੇ ਭੁਗਤਣਾ। ਕਰਮੀ ਆਪੋ ਆਪਣੀ ਇਹਨੇ ਲੈ ਕੇ ਮਨੁੱਖ ਆਪਣੇ ਕਰਮਾਂ ਨੂੰ ਭੁਗਤਣ ਵਾਸਤੇ ਜਗ ਤੇ ਆਉਂਦਾ ਹੈ, ਤੇ ਕਰਮ ਬਣਾ ਕੇ ਫੇਰ ਤੋਂ ਜਾਂਦਾ ਹੈ, ਫਿਰ ਡੇਢੀਆਂ ਜੂਨਾਂ 'ਚ ਫਿਰਦਾ, ਫਿਰ ਕਿਤੇ ਲੱਖਾਂ ਜਨਮਾਂ ਬਾਅਦ ਇੱਕ ਜਨਮ ਮਨੁੱਖਾਂ ਦਾ ਪ੍ਰਾਪਤ ਹੁੰਦਾ ਹੈ। ਕਹਿੰਦੇ ਉਸ ਜਨਮ ਵਿੱਚ ਏਦਾਂ ਜਿਉਂਦਾ ਜਿਵੇਂ ਕਦੇ ਮਰਨਾ ਹੀ ਨਹੀਂ ਹੁੰਦਾ, ਤੇ ਮਰ ਐਵੇਂ ਜਾਂਦਾ ਹੈ ਜਿਵੇਂ ਫਿਰ ਕਦੇ ਉੱਠਣਾ ਹੀ ਨਹੀਂ ਹੁੰਦਾ। ਜਦੋਂ ਸਤਿਗੁਰਾਂ ਦੇ ਬਚਨਾਂ ਨੂੰ ਸਿੱਖਾਂ ਨੇ ਸੁਣਿਆ ਵੀ ਇੱਕ ਸਾਧੂ ਗਿਲਾ ਕਰਦਾ ਸੀ, ਮੇਰੀ ਬਾਂਹ ਵੱਢੀ ਗਈ, ਧੰਨ ਉਹ ਪੰਡਤ ਕਹਿੰਦਾ ਮੈਂ ਇਸ ਕਲੈਣੀ ਔਰਤ ਦੇ ਨਾਲ ਸਾਰੀ ਜ਼ਿੰਦਗੀ ਕੱਟੀ, ਇਹਨੂੰ ਮਾੜਾ ਬੋਲ ਕੇ ਕੀ ਮਿਲ ਜਾਣਾ, ਇਹਨੂੰ ਦੁੱਖ ਮੈਂ ਦਿੱਤਾ, ਹੁਣ ਦੁੱਖ ਮੈਨੂੰ ਇਹ ਦੇ ਰਹੀ ਹੈ, ਤੇ ਮੈਂ ਤੇ ਸੁਣਨਾ ਹੀ ਛੱਡ ਦਿੱਤਾ। ਕਿਉਂਕਿ ਬਚਨ ਆ ਗਏ ਨਾ, ਔਰਤ ਤੇ ਹੱਥ ਨਹੀਂ ਚੁੱਕਣਾ। ਕਹਿੰਦਾ ਮੈਂ ਨਹੀਂ ਚੁੱਕਣਾ। ਇਹ ਘਰ ਆਇਆ ਨੂੰ ਬੇਇੱਜ਼ਤ ਕਰਦੀ ਹੈ, ਮਾੜੇ ਸ਼ਬਦ ਬੋਲਦੀ ਹੈ, ਮੇਰੀ ਕੀਤੀ ਕਰਤੂਤ ਹੈ। ਸੋ ਅਸ ਰਾਜ ਨਰਕ ਮਹਿ ਡਾਰੈ, ਸੁਮਤ ਵੰਤ ਨਹਿ ਕਬਹੂ ਉਚਾਰੈ। ਸਤਿਗੁਰੂ ਕਹਿੰਦੇ ਸੱਚ ਬੋਲਣ ਵਾਲਾ ਸਿੱਖ ਕਦੇ ਮਾੜੇ ਕਰਮ ਨਹੀਂ ਕਰਦਾ, ਕਦੇ ਝੂਠ ਨਹੀਂ ਬੋਲਦਾ। ਹੁਣ ਜ਼ਿਕਰ ਕੀ ਚੱਲਿਆ ਸੀ ਵੀ ਐਸਾ ਸੱਚ ਨਾ ਬੋਲੀ ਜਿਹੜਾ ਕਿਸੇ ਦੀ ਜ਼ਿੰਦਗੀ ਤਬਾਹ ਕਰ ਦੇ। ਹੁਣ ਸਾਧੂ ਨੇ ਤੇ ਆਪਣੇ ਵੱਲੋਂ ਸੱਚ ਹੀ ਦੱਸਿਆ ਸੀ ਵੀ ਗਾਂ ਇੱਧਰ ਨੂੰ ਨਹੀਂ ਗਈ, ਉਹਦੇ ਸੱਚ ਨੇ ਕੀ ਕੀਤਾ, ਇੱਕ ਗਊ ਦੀ ਹੱਤਿਆ ਕਰਵਾ ਦਿੱਤੀ। ਜ਼ਿੰਦਗੀ 'ਚ ਐਸਾ ਸੱਚ ਨਾ ਬੋਲੀਏ ਜਿਹੜਾ ਕਿਸੇ ਦਾ ਕੁਝ ਵਿਗਾੜਦਾ ਹੋਵੇ। ਵੇਖੋ ਅਸੀਂ ਸੱਚ ਸਾਰੇ ਬੋਲਣ ਦੀ ਟਰਾਈ ਕਰਦੇ, ਸਾਡਾ ਸੱਚ ਕੀ ਹੁੰਦਾ ਹੈ, ਸਿਰਫ ਸਾਨੂੰ ਜਸਟੀਫਾਈ ਕਰਦਾ ਹੈ ਵੀ ਮੈਂ ਸੱਚਾ, ਮੈਂ ਵੇਖਿਆ ਮੇਰੇ ਜਿਹਾ ਚੰਗਾ ਨਹੀਂ ਕੋਈ ਹੋ ਸਕਦਾ। ਸੱਚ ਉਹ ਹੈ ਜਿਹੜਾ ਕਹਿੰਦਾ ਇਹ ਗਲਤੀ ਮੇਰੇ ਤੋਂ ਵੀ ਹੋਈ, ਜੇ ਉਹਨਾਂ ਨੇ ਕੀਤੀ ਮੈਂ ਵੀ ਹੈ। ਮੰਨਦਾ ਕੋਈ ਚੋਰ ਚੋਰੀ ਕਰਕੇ ਨਹੀਂ ਮੰਨਦਾ, ਸ਼ਰਾਬੀ ਸ਼ਰਾਬ ਪੀ ਕੇ ਕਹੀ ਜਾਂਦਾ ਮੈਂ ਸੋਰੀ ਹਾਂ, ਠੱਗ ਠੱਗੀਆਂ ਮਾਰ ਕੇ ਆਖਦਾ ਮੇਰੇ ਵਰਗਾ ਸਾਧ ਕੋਈ ਨਹੀਂ। ਈਰਖਾ ਦਾ ਸੜਿਆ ਬੰਦਾ ਅੰਦਰੋਂ ਸੜੀ ਜਾਂਦਾ, ਬਾਹਰੋਂ ਕਹਿੰਦਾ ਮੈਂ ਪਿਆਰ ਹੀ ਬਹੁਤ ਕਰਦਾ। ਆਤਮ ਸੱਚੀ ਹੈ, ਸਾਨੂੰ ਕੋਈ ਚੰਗਾ ਨਹੀਂ ਲੱਗਦਾ, ਉਹਨੂੰ ਮੂੰਹ ਤੇ ਕਹਿ ਦਿਓ ਤੂੰ ਪਸੰਦ ਨਹੀਂ, ਤੇਰੀਆਂ ਆਦਤਾਂ ਚੰਗੀਆਂ, ਤੇਰੀਆਂ ਇਹਨਾਂ ਗੱਲਾਂ ਨੇ ਮੈਨੂੰ ਦੁੱਖ ਦਿੱਤਾ। ਇਹ ਸੱਚ। ਪਰ ਅਸੀਂ ਕੀ ਕਰਦੇ, ਅਸੱਚੀ ਬੰਦੇ ਨੂੰ ਵੇਖਣ ਨੂੰ ਜੀ ਨਹੀਂ ਕਰਦਾ, ਮਿਲਣ ਨੂੰ ਚਿੱਤ ਨਹੀਂ ਕਰਦਾ, ਮਨ ਬੜਾ ਦੁਖੀ ਉਹਨੂੰ ਮਿਲ ਕੇ, ਤੇ ਉਹ ਤੋਂ ਕਹਿੰਦਾ ਆਇਆ ਕਰੋ ਬੈਠਾਂਗੇ ਚਾਹ ਪੀਵਾਂਗੇ। ਇਸ ਤੇ ਬੜਾ ਯਾਦ ਕਰਦੇ, ਬੱਚੇ ਬਹੁਤ ਯਾਦ ਕਰਦੇ। ਤੁਸੀਂ ਘਰ ਆ ਜਾਂਦੇ ਹੋ ਰੌਣਕ ਲਾ ਦਿੰਦੇ, ਕਪਟ ਕੀ ਅੰਦਰ ਵਿਚਾਰੇ ਤਾਂ ਭੋਗੀ ਪੈ ਜੇ ਤੇ ਚੰਗਾ ਹੈ, ਅੰਦਰ ਕੀ ਬਾਹਰੋਂ ਕੀ। ਝੂਠ ਉੱਤੇ ਪੌਲਿਸ਼ ਮਾਰ ਬੰਦਾ ਸੱਚ ਦੀ ਘਾੜਤ ਕਰਦਾ ਹੈ। ਗੁਰੂ ਰਾਮਦਾਸ ਮਹਾਰਾਜ ਆਖਣ ਲੱਗੇ, ਕਹਿੰਦੇ ਕਦੇ ਜੀਵਨ 'ਚ ਝੂਠ ਨਹੀਂ ਬੋਲਣਾ, ਪਰ ਹਾਂ ਕਿਸੇ ਦੀ ਜ਼ਿੰਦਗੀ ਬਚਦੀ ਹੋਵੇ ਤੇਰੇ ਝੂਠ ਨਾਲ, ਕਿਸੇ ਦੀ ਨੌਕਰੀ ਬਚਦੀ ਹੋਵੇ, ਉਹ ਸੱਚ ਤੋਂ ਮਹਾਨ ਹੈ। ਜਿਸ ਸੱਚ ਤੇ ਦੁਖ ਪਾਵੈ ਪ੍ਰਾਨੀ,
ਸੋ ਨਹਿ ਕਹੈ ਵਿਚਾਰ ਸੁਜਾਨੀ। ਧੰਨ ਧੰਨ ਗੁਰੂ ਰਾਮਦਾਸ ਜੀ ਕਹਿੰਦੇ ਸਿਆਣਾ ਤੇ ਵਿਚਾਰਵਾਨ ਬੰਦਾ ਕਦੇ ਉਹ ਸੱਚ ਲੋਕਾਂ ਸਾਹਮਣੇ ਨਹੀਂ ਬੋਲਦਾ ਜਿਹਦੇ ਨਾਲ ਉਹਦਾ ਭਲਾ ਹੋਵੇ ਤੇ ਦੁਨੀਆ ਦਾ ਨੁਕਸਾਨ ਹੋਵੇ, ਕਿਸੇ ਨੂੰ ਦੁੱਖ ਮਿਲਦਾ ਹੋਵੇ। ਕਦੇ ਐਸਾ ਸੱਚ ਨਾ ਬੋਲੋ। ਬੜਾ ਕੁਝ ਸਾਨੂੰ ਪਤਾ ਹੈ ਜੀ, ਤੁਹਾਨੂੰ ਵੀ ਪਤਾ ਹੈ। ਸਾਨੂੰ ਇਹ ਪਤਾ ਸੀ ਆਪਣੀ ਜ਼ੁਬਾਨ ਖੋਲੀਏ ਬੰਦੇ ਦਾ ਤਲਾਕ ਹੋ ਜੂਗਾ। ਅਸੀਂ ਆਪਣੀ ਜ਼ੁਬਾਨ ਚੋਂ ਸੱਚ ਬੋਲ ਦਈਏ ਇਸ ਬੰਦੇ ਦਾ ਘਰ ਬਰਬਾਦ ਹੋ ਜੂ। ਪਰ ਸਿਆਣਾ ਕੌਣ ਹੈ? ਇਹਦਾ ਜ਼ਰੂਰ ਕੀ ਸਾਨੂੰ ਕੀ ਜੋ ਕਰੂਗਾ ਆਪੇ ਭਰੂਗਾ। ਅੱਜ ਅਸੀਂ 99% ਲੋਕ ਦੁਖੀ ਕਿਉਂ ਆ? ਲੜਾਈਆਂ ਯਾਰ ਕਿਸੇ ਦੀਆਂ ਨੇ, ਸੋਚ ਸੋਚ ਸੌਂਦੇ ਅਸੀਂ। ਕਲੇਸ਼ ਕਿਸੇ ਦੇ ਕਰਦਾ ਹੈ, ਸਿਰ ਤੇ ਅਸੀਂ ਚੁੱਕੀ ਫਿਰਦੇ ਹਾਂ ਜ਼ਿੰਮੇਵਾਰ ਬਣ ਕੇ। ਕਿਉਂ? ਜ਼ਰੂਰਤ ਕੀ ਹੈ? ਜਿਹਨੇ ਜੋ ਕਰੀ ਜਾਣਾ। ਜਦੋਂ ਪਰਮਾਤਮਾ ਨੇ ਉਸ ਵਿਧਾਤੇ ਨੇ ਵਿਧਾਨ ਲਿਖ ਦਿੱਤਾ, ਉਹਨੇ ਕਾਨੂੰਨ ਲਿਖ ਦਿੱਤਾ, ਤੂੰ ਤੇ ਜੱਜ ਹੈ ਹੀ ਨਹੀਂ। ਤੂੰ ਕਿਉਂ ਜੱਜਮੈਂਟ ਕਰਦਾ ਫਿਰਦਾ? ਜੱਜ ਕੋ ਨਿਰੰਕਾਰ ਆਪ ਹੈ, ਧਰਮ ਰਾਜ ਆਪ ਹੈ। ਸਤਿਗੁਰੂ ਕਹਿੰਦੇ ਸੱਚ ਬੋਲਿਆ ਤੋਂ ਕਿਸੇ ਦੀ ਪਰਵਾਹ ਨਹੀਂ ਕਰਨੀ, ਪਰ ਉਹ ਸੱਚ ਨਹੀਂ ਜੋ ਸਿਰਫ ਤੇਰਾ ਹੀ ਭਲਾ ਕਰਦਾ। ਸਮਝ ਆ ਗਈ ਕਿ ਸੱਚ ਆਪਾਂ ਕਿਹਨੂੰ ਮੰਨਦੇ ਹਾਂ? ਸਾਡਾ ਤਾਂ ਸੱਚ ਹੀ ਹੁੰਦਾ ਹੈ ਰਿਸ਼ਤੇਦਾਰੀਆਂ 'ਚ ਵੀ। ਯਾਰ ਮੈਂ ਸੱਚਾ ਬੰਦਾ, ਮੈਂ ਤੇ ਸੱਚ ਬੋਲਦਾ, ਮੈਂ ਨਹੀਂ ਪਰਵਾਹ ਕਰਦਾ, ਮੈਂ ਨਹੀਂ ਲਿਹਾਜ਼ ਕਰਦਾ ਕਿਸੇ ਦੀ। ਪਰ ਇੱਕ ਗੱਲ ਹੈ, ਜਿਹੜਾ ਕਹਿੰਦਾ ਮੈਂ ਸੱਚ ਬੋਲਦਾ, ਉਹ ਆਪਣੇ ਆਪ ਨੂੰ ਝੂਠ 'ਚ ਰੱਖਦਾ, ਵਹਿਮ 'ਚ ਰੱਖਦਾ। ਸੱਚ ਬੋਲਣ ਵਾਲੇ ਨੂੰ ਆਪਣੀ TRP ਨਹੀਂ ਕਰਨੀ ਪੈਂਦੀ, ਉਹਨੂੰ ਆਪਣਾ ਪ੍ਰਚਾਰ ਕਰਕੇ ਨਹੀਂ ਕਹਿਣਾ ਪੈਂਦਾ ਵੀ ਮੈਂ ਤੇ ਸੱਚੀ ਗੱਲ ਕਰਦਾ। ਉਹ ਲੋਕ ਕਹਿੰਦੇ ਯਾਰ ਬੰਦਾ ਨਾ ਗੱਲ ਕਰਦਾ, ਕਰਾਰੀ ਕਰਦਾ, ਸੱਚੀ ਕਰਦਾ, ਠਾਹ ਸੋਟਾ ਕਰਦਾ, ਪਰਵਾਹ ਨਹੀਂ ਕਰਦਾ। ਹੁਣ ਮੈਂ ਕਹੀ ਜਾਵਾਂ ਮੈਨੂੰ ਕਿਸੇ ਦੀ ਪਰਵਾਹ ਨਹੀਂ, ਮੈਨੂੰ ਕਿਸੇ ਦੀ ਪਰਵਾਹ ਨਹੀਂ, ਪਰ ਜਦ ਕੋਈ ਭੀੜ ਬਣ ਜੇ ਮੈਂ ਅੰਦਰ ਬੈਠਾ ਡਰੀ ਜਾਵਾਂ ਵੀ ਯਾਰ ਕੰਮ ਤੇ ਔਖਾ ਹੋ ਗਿਆ। ਲੋਕ ਕਹਿਣਗੇ ਡਰਦਾ ਨਹੀਂ ਕਿਸੇ ਤੋਂ, ਪਰ ਮੈਨੂੰ ਤਾਂ ਡਰ ਲੱਗ ਰਿਹਾ। ਫਿਰ ਇਹ ਕੀ? ਨਹੀਂ, ਲੋਕ ਆਖਣ ਬੜਾ ਦਲੇਰ ਹੈ, ਪਰਵਾਹ ਨਹੀਂ ਕਰਦਾ, ਡਰਦਾ ਨਹੀਂ ਕਿਸੇ ਤੋਂ। ਤੁਹਾਨੂੰ ਗੁਰੂ ਰਾਮਦਾਸ ਮਹਾਰਾਜ ਕਹਿੰਦੇ ਭਾਈ ਸੱਚ ਨੂੰ ਕਦੇ ਡਰ ਨਹੀਂ ਆਉਂਦਾ, ਉਹਦੇ ਕਦੇ ਬਿਆਨ ਨਹੀਂ ਬਦਲਦੇ, ਉਹਦੀ ਜ਼ੁਬਾਨ ਸਦਾ ਹੀ ਇੱਕ ਰਹਿੰਦੀ ਹੈ। ਅਪਰ ਸਰਬ ਵਿਵਹਾਰ ਮਝਾਰੇ ਸੁਖ ਹਿਤ ਪਾਵਨ ਸਾਚ ਉਚਾਰੇ। ਸਤਿਗੁਰੂ ਕਹਿੰਦੇ ਸੱਚ ਵਿੱਚ ਸਭ ਦਾ ਭਲਾ ਹੈ। ਇਹਨਾਂ ਸੋਚੀ ਵੀ ਜੇ ਮੇਰਾ ਭਲਾ ਹੁੰਦਾ ਤੇ ਮੈਂ ਸੱਚ ਬੋਲਾਂ, ਸੱਚ ਸਭ ਦਾ ਹੀ ਭਲਾ ਕਰਦਾ ਹੈ। ਆਪਾਂ ਗੁਰੂ ਅੱਗੇ ਅਰਦਾਸ ਕਰਦੇ ਆ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ, ਸਰਬੱਤ ਦਾ ਭਲਾ। ਸਰਬੱਤ ਦੇ ਭਲੇ ਦਾ ਭਾਵ ਕੀ? ਇਹ ਸੱਚ ਹੈ ਵੀ ਸਾਰਿਆਂ ਦਾ ਭਲਾ ਵਾਹਿਗੁਰੂ ਤੂੰ ਕਰਦਾ ਹੈ, ਸਦਾ ਹੀ ਕਰਦਾ ਰਹੇਗਾ। ਰੱਬ ਕਿਸੇ ਦਾ ਬੁਰਾ ਕਰਦਾ ਹੈ? ਦੱਸੋ। ਭਾਵੇਂ ਧਰਮਾਂ ਦੀ ਫਿਲਾਸਫੀ 'ਚ ਲੋਕ ਉਲਝੇ ਫਿਰਦੇ ਆ, ਇੱਕ ਦੂਜੇ ਨੂੰ ਬਰਦਾਸ਼ਤ ਨਹੀਂ ਕਰਦੇ। ਹਿੰਦੂ ਕਦੇ ਮਸਜਿਦ ਨਹੀਂ ਜਾਂਦਾ, ਮੁਸਲਮਾਨ ਕਦੇ ਮੰਦਰ ਨਹੀਂ ਜਾਂਦਾ। ਗੁਰੂ ਨਾਨਕ ਦਾ ਘਰ ਐਸਾ ਇੱਥੇ ਕੋਈ ਵੀ ਆ ਜੇ ਇਤਰਾ ਹੀ ਕਿਸੇ ਫਰਕ ਨਹੀਂ ਨਾ ਕੋਈ, ਕਿਉਂਕਿ ਸਤਿਗੁਰੂ ਜੀ ਮਨੁੱਖਤਾ ਦੀ ਗੱਲ ਕਰਦੇ ਆ, ਮਾਨਵਤਾ ਦੀ ਗੱਲ ਕਰਦੇ ਆ। ਧਰਮ ਆਧਾਰ ਇਹ ਫੰਡਾ ਨਹੀਂ ਹੈ ਗੁਰੂ। ਠੀਕ ਹੈ, ਸਾਡੇ ਤੂਣਤਾਂ ਆ ਗਈਆਂ, ਅਸੀਂ ਲੋਕਾਂ ਨੂੰ ਵੇਖ ਆਪਣੇ ਧਰਮ ਨੂੰ ਉਦਾਂ ਦਾ ਬਣਾਉਂਦੇ ਜਾਂਦੇ ਆ ਵੀ ਜਿਵੇਂ ਲੋਕ ਕੱਟੜਤਾ ਰੱਖਦੇ ਅਸੀਂ ਰੱਖੀਏ। ਦੇਖੋ ਅਸੀਂ ਕੱਟੜ ਨਹੀਂ, ਅਸੀਂ ਪ੍ਰਪਾਤਾਂ। ਆਪਣੇ ਪਿਓ ਨੂੰ ਪਿਓ ਮੰਨਣਾ ਇਹ ਕੱਟੜਤਾ ਨਹੀਂ ਹੁੰਦੀ, ਇਹ ਪ੍ਰਪੱਕਤਾ ਹੁੰਦੀ ਹੈ। ਪਿਓ ਸਮਾਨ ਸਾਰੇ ਹੋ ਸਕਦੇ, ਪਰ ਪਿਓ ਕੋਈ ਹੁੰਦਾ ਹੈ, ਇਹ ਸਤਿਕਾਰ ਹੈ। ਧੰਨ ਗੁਰੂ ਰਾਮਦਾਸ ਮਹਾਰਾਜ ਕਹਿੰਦੇ ਸਿੱਖੋ ਜੀਵਨ ਵਿੱਚ ਝੂਠ ਤੋਂ ਕਿਨਾਰਾ ਕਰਨਾ ਹੈ, ਸੱਚ ਨੂੰ ਆਪਣੇ ਜ਼ਿੰਦਗੀ ਵਿੱਚ ਰੱਖਣਾ ਹੈ। ਭਾਵੇਂ ਸੱਚ ਬੋਲਿਆ ਤੇਰਾ ਨੁਕਸਾਨ ਕਿਉਂ ਨਾ ਹੋਵੇ। ਸਾਨੂੰ ਪਤਾ ਇੱਥੇ ਸੱਚੀ ਗੱਲ ਕੀਤੀ ਸਾਨੂੰ 10,000 ਦਾ ਘਾਟਾ ਪੈ ਜਾਣਾ, ਫਿਰ ਕੀ ਹੈ? ਜ਼ੁਬਾਨ ਦਾ ਘਾਟਾ ਨਾ, ਕਾਗਜ਼ਾਂ ਦਾ ਘਾਟਾ ਜਰਿਆ ਜਾਣਾ, ਪਰ ਉਹਦੀ ਦਰਗਾਹ 'ਚ ਨਵੇੜਾ ਸੱਜਦਾ ਹੋਏਗਾ। ਭਾਈ ਤੀਰਥਾ ਜੀ ਸੱਭਰਵਾਲ ਜੀ ਹੱਥ ਜੋੜ ਕੇ ਕਹਿੰਦੇ ਸੱਚੇ ਪਾਤਸ਼ਾਹ ਸਕੂਲ ਵੱਲ ਗਿਆ ਮਨ ਰੋਲਦਾ ਬੜਾ ਸੀ, ਪੈਰ ਪੈਰ ਤੇ ਝੂਠ ਬੋਲਦੇ ਸੀ। ਦੇਖੋ ਸਾਡੀ ਜ਼ਿੰਦਗੀ ਤੇ ਖੜੀ ਝੂਠ ਤੇ ਅਸੀਂ ਤੇ ਆਪ ਹੀ ਕਹੀ ਜਾਂਦੇ ਦੁਕਾਨਦਾਰੀ ਝੂਠ ਨਾਲ ਚੱਲਦੀ ਨਹੀਂ, ਸੱਚ ਨਾਲ ਵੀ ਚੱਲਦੀ, ਪਰ ਉਹ ਸੱਚ ਨਾਲ ਨਾ ਹੋਵੇ ਜਿਹੜਾ ਆਪਣੇ ਫਾਇਦੇ ਲਈ ਬੋਲਿਆ ਜਾਵੇ। ਅਸੀਂ ਆਪਣੇ ਫਾਇਦੇ ਲਈ ਸੱਚ ਬੋਲਦੇ ਆ ਯਾਰ, ਆਪਣੇ ਫਾਇਦੇ ਲਈ ਝੂਠ ਵੀ ਬੋਲਦੇ। ਦੂਜੇ ਦੇ ਭਲੇ ਵਾਸਤੇ ਦੱਸੋ ਕਦ ਸੱਚ ਬੋਲਿਆ? ਦੂਜੇ ਦੇ ਭਲੇ ਲਈ ਕਦੋਂ ਝੂਠ ਬੋਲਿਆ? ਕਦੇ ਵੀ ਨਹੀਂ। ਸਿਰਫ ਅਸੀਂ ਆਪਣੇ ਆਪ ਨੂੰ ਪਿਆਰ ਕਰਦੇ ਹਾਂ, ਆਪਣੇ ਸਰੀਰ ਨੂੰ ਕਰਦੇ ਹਾਂ, ਆਪਣੇ ਕੱਪੜਿਆਂ ਨੂੰ ਕਰਦੇ ਹਾਂ, ਆਪਣੇ ਨਾਲ ਜੁੜੀਆਂ ਚੀਜ਼ਾਂ ਨੂੰ ਕਰਦੇ ਹਾਂ। ਨਾ ਅਸੀਂ ਕਦੇ ਰੱਬ ਨੂੰ ਪਿਆਰ ਕੀਤਾ,
ਨਾ ਰੱਬ ਦੀ ਬਣਾਈ ਕੁਦਰਤ ਨੂੰ ਕੀਤਾ ਆਖੋ ਸਤਿਨਾਮ ਕਦੇ ਵੀ ਨਹੀਂ। ਬਾਹਰ ਦੀਆਂ ਗੱਲਾਂ ਸੋਹਣੀਆਂ ਲੱਗਦੀਆਂ, ਬੜੀਆਂ ਸੋਹਣੀਆਂ ਗੱਲਾਂ ਬੰਦਾ ਕਰਦਾ, ਸਟੇਟਸ ਪਾਉਂਦਾ, ਧਰਮ ਦੇ ਵੀ ਦੁਨਿਆਵੀ ਵੀ ਸੋਹਣੀਆਂ ਗੱਲਾਂ ਨਾਲ ਬੰਦਾ ਸੋਹਣਾ ਨਹੀਂ ਬਣ ਜਾਂਦਾ। ਸੁਹੱਪਣ ਤੁਹਾਡੇ ਜੀਵਨ ਦੇ ਅੰਦਰ ਹੈ, ਤੁਹਾਡੀਆਂ ਵਿਚਾਰਾਂ ਦੇ ਵਿੱਚ ਹੈ। ਜਦ ਤੁਹਾਡੇ ਕੋਲ ਬੈਠ ਕੇ ਕੋਈ ਆਖੇ ਮੈਨੂੰ ਤੇਰੇ ਕੋਲ ਰਹਿਣਾ ਚੰਗਾ ਲੱਗਿਆ, ਇਹ ਪੋਜ਼ਿਟਿਵ ਹੈ, ਇਹ ਤੁਹਾਡਾ ਗੁਣ ਹੈ। ਯਾਰ ਅਸੀਂ ਆਪਣੇ ਆਪ ਕੋਲ ਅੱਧਾ ਘੰਟਾ ਨਹੀਂ ਬੈਠ ਸਕਦੇ। ਸਪੋਜ਼ ਕਰੋ ਲਾਈਟ ਚਲੀ ਜਾਏ, ਫੋਨ ਦੀ ਬੈਟਰੀ ਡੈਡ ਹੋ ਜਾਏ, ਟੀਵੀ ਬੰਦ ਹੈ, ਇਨਵਰਟਰ ਕੰਮ ਨਹੀਂ ਕਰਦਾ, ਤੁਹਾਡੇ ਕੋਲ ਕੋਈ ਨਹੀਂ ਬੈਠਾ, ਇੱਕ ਅੱਧਾ ਘੰਟਾ ਆਪਣੇ ਕੋਲ ਬੈਠਣਾ ਹੀ ਔਖਾ ਹੋ ਜਾਂਦਾ। ਖਿਆਲ ਉੱਠਦੇ ਗਿਆ, ਬੁਰਾ ਲੱਗਦਾ, ਬੰਦਾ ਕਹਿੰਦਾ ਮੈਂ ਬੋਰ ਹੋ ਗਿਆ, ਮੈਂ ਪਰੇਸ਼ਾਨ ਹੋ ਗਿਆ। ਪੁਰਾਣੇ ਯੁੱਗਾਂ 'ਚ ਕਿਹੜੀ ਲਾਈਟ ਸੀ, ਕਿਹੜੇ ਇਨਵਰਟਰ ਸੀ, ਕਿਹੜੇ ਜਨਰੇਟਰ ਸੀ, ਕਿਹਦੇ ਕੋਲ ਮੋਬਾਈਲ ਸੀ, ਕਿਹਦੇ ਕੋਲ 5G ਸੀ। ਉਹ ਲੋਕ ਸਾਰਾ ਦਿਨ ਬਜ਼ੁਰਗ ਇਕੱਲੇ ਬਹਿ ਕੇ ਵੀ ਕਹਿੰਦੇ ਸੀ ਅੱਜ ਦਿਨ ਬੜਾ ਸ਼ੁਕਰ ਵਾਲਾ ਲੰਘਿਆ। ਮਾਵਾਂ ਦੇ ਗਲਾਂ ਵਿੱਚ ਪੁੱਤਾਂ ਦੇ ਟੁਕੜੇ ਕਰਾ ਹਾਰ ਪਾਏ, ਵੀਰ ਮੰਨੂ ਟੁਕੜੇ ਕਰਕੇ। ਇਹ ਨਹੀਂ ਵੀ ਕਿਸੇ ਦੇ ਪੁੱਤ ਦਾ ਟੁਕੜਾ ਕਰਕੇ ਪਾਤਾ, ਆਪਣੇ ਬੱਚਿਆਂ ਦੇ ਢਿੱਡੋਂ ਜੰਮਿਆਂ ਦੇ ਤੜਫਾ ਕੇ ਪ੍ਰੋ ਕੇ ਰੱਸੀਆਂ ਦੇ ਵਿੱਚ ਗਲ ਵਿੱਚ ਪਾਏ। ਉਹ ਫਿਰ ਵੀ ਖੰਨੀ ਰੋਟੀ ਤੇ ਗੁਜ਼ਾਰਾ ਕਰਕੇ ਕਹਿੰਦੀਆਂ ਸੀ ਦਾਦਾ ਤੇਰੀ ਕਿਰਪਾ ਦੇ ਨਾਲ ਮੈਨੂੰ ਭਾਗਾਂ ਤੇ ਸੁੱਖ ਨਾਲ ਬਤੀਤ ਹੋਇਆ। ਅਸੀਂ ਕਿੰਨੇ ਬੇਈਮਾਨ, ਸਾਡੇ ਕੋਲ ਕਿਹੜੀ ਚੀਜ਼ ਦੀ ਕਮੀ ਹੈ? ਕਿਹੜਾ ਸਾਨੂੰ ਮੀਰ ਮੈਨੂੰ ਵੱਢਦਾ ਫਿਰਦਾ? ਕਿਹਨੇ ਸਾਡੇ ਹੱਥੋਂ ਟੁਕੜ ਖੋਲਿਆ? ਕਿਹਨੇ ਸਾਡੀ ਗਰਦਨ ਤੇ ਆਰਾ ਰੱਖ ਲਿਆ? ਉਹ ਅਸੀਂ ਪੈਰ ਤੇ ਝੂਠ ਬੋਲ ਕੇ ਰੱਬ ਤੋਂ ਟੁੱਟ ਕੇ ਫਿਰ ਅਸੀਂ ਕਹਿੰਦੇ ਆ ਵੀ ਮੈਂ ਆਪਣੀ ਜ਼ਿੰਦਗੀ 'ਚ ਦੁਖੀ ਬਹੁਤ ਆ। ਸਤਿਨਾਮ ਸਹੀ ਬਣਾਇਆ। ਇੱਥੇ ਜਿਹੜਾ ਬੇਰੁਜ਼ਗਾਰ ਫਿਰਦਾ ਉਹ ਵੀ ਦੁਖੀ ਹੈ। ਨੌਕਰੀ ਵਾਲੇ ਨੂੰ ਪੁੱਛ ਲਓ, ਕਹਿੰਦਾ ਬਸ ਜੀ ਕਾਹਦੇ ਨੌਕਰੀ ਤੇ ਲੱਗੇ, 50 ਸਾਲ ਦੇ ਹੋ ਗਏ, ਰਿਟਾਇਰ ਹੋ ਗਏ, ਦੁਨੀਆਦਾਰੀ ਨਹੀਂ ਵੇਖੀ, ਹੁਣ ਪੋਤਿਆਂ ਦਾ ਦੁੱਖ ਸਿਰ ਤੇ ਪਿਆ ਹੋਇਆ, ਕਿੱਧਰ ਨੂੰ ਜਾਈਏ? ਬੰਦਿਆ ਮਸ਼ੀਨ ਬਣ ਕੇ ਵੀ ਤੂੰ ਸੁਖੀ ਨਹੀਂ, ਵਿਹਲਾ ਰਹਿ ਕੇ ਵੀ ਤੂੰ ਸੁਖੀ ਨਹੀਂ, ਕੰਮ ਕਰਕੇ ਵੀ ਸੁਖੀ ਨਹੀਂ, ਆਪਣਿਆਂ ਤੋਂ ਦੂਰ ਜਾ ਕੇ ਵੀ ਸੁਖੀ ਨਹੀਂ, ਆਪਣਿਆਂ ਦੇ ਵਿੱਚ ਰਹਿ ਕੇ ਵੀ ਤੂੰ ਸੁਖੀ ਸੈਟੀਸਫਾਈਡ ਹੈ ਨਹੀਂ। ਬਸ ਕਿਉਂ ਨਹੀਂ? ਕਿਉਂਕਿ ਤੂੰ ਨਾਮ ਨਹੀਂ ਜਪਦਾ। ਜਿਹਨੇ ਨਾਮ ਜਪਿਆ ਨਾ ਉਹ ਤੇ ਇਸ ਗ੍ਰਸਤ ਮਾਰਗ ਵਿੱਚ ਰਹਿ ਕੇ ਉਹਦਾ ਸ਼ੁਕਰ ਕਰਦਾ ਹੈ। ਕਹਿੰਦਾ ਰੱਬਾ ਜਿਹੋ ਜਿਹਾ ਜੀਵਨ ਤੂੰ ਸਾਨੂੰ ਬਖਸ਼ਿਆ, ਦੁਨੀਆ ਦੇ ਹਰ ਮਨੁੱਖ ਨੂੰ ਦਈਆਂ। ਸਤਿਨਾਮ ਕਦੇ ਕੀਤੀ ਅਰਦਾਸ, ਕਦੇ ਕੀਤਾ ਸ਼ੁਕਰਾਨਾ? ਆਖੋ ਸੱਚੇ ਪਾਤਸ਼ਾਹ ਆਹ ਜਿਹੜਾ ਤੁਰਿਆ ਫਿਰਦਾ ਵਿਚਾਰਾ ਇਹਨੂੰ ਮੇਰੇ ਜਿਹਾ ਬਣਾ ਦੇ। ਸਾਡੀ ਦੌੜ ਕੀ ਹੈ? ਹਾਏ ਰੱਬਾ ਉਹਦੇ ਕੋਲ ਗੱਡੀ ਬੜੀ ਮਹਿੰਗੀ, ਮੈਨੂੰ ਬਦਵਾਏਗਾ। ਫਲਾਣਾ ਤੇ ਇੰਨੀ ਕੰਟਰੀ ਵਿਜ਼ਿਟ ਕਰ ਆਇਆ, ਮੇਰਾ ਪਾਸਪੋਰਟ ਕਦੋਂ ਭਰਨ? ਲੋਕਾਂ ਨੂੰ ਵੇਖ ਰੋਈ ਜਾਂਦਾ, ਦੁਖੀ ਹੈ। ਸਤਿਗੁਰੂ ਕਹਿੰਦੇ ਸੱਚਾ ਜਦੋਂ ਰੱਬ ਅੰਦਰ ਵਸ ਜਾਣਾ, ਸਤ ਜੀਵਨ ਵਿੱਚ ਧਾਰਨ ਕਰ ਲੈਣਾ, ਫਿਰ ਤੇਰੇ ਅੰਦਰ ਦਇਆ ਪ੍ਰਗਟ ਹੋਏਗੀ। ਤੂੰ ਕਿਸੇ ਦਾ ਸੋਚ ਕੇ ਵੀ ਬੁਰਾ ਨਹੀਂ ਕਰ ਸਕਦਾ। ਸੁਭਾਵਿਕ ਤੇ ਕੀ ਕਰਨਾ? ਸਾਨੂੰ ਪਤਾ ਹੈ ਵੀ ਅੱਜ ਫਲਾਣਾ ਬੰਦਾ ਸਾਨੂੰ ਜਾਣ ਦਾ ਭੁੱਖਾ ਬੈਠਾ ਹੈ, ਪਤਾ ਨਹੀਂ ਰੋਟੀ ਖਾਧੀ ਕਿ ਨਹੀਂ। ਤੇ ਜੇ ਤੁਸੀਂ ਸੱਚੇ ਸੁੱਚੇ ਗੁਰੂ ਰਾਮਦਾਸ ਪਾਤਸ਼ਾਹ ਦੇ ਸਿੱਖ ਹੋ ਨਾ, ਕੋਸ਼ਿਸ਼ ਕਰੋਗੇ ਉਹਨੂੰ ਰਜ਼ਾਨਾ ਮੇਰਾ ਸਰ ਮੈਂ ਸਾੜ ਲਵਾਂਗਾ, ਉਹ ਭੁੱਖਾ ਨਾ ਸੋਵੇ। ਸਾਡੀ ਜ਼ਿੰਦਗੀ ਕੀ ਹੈ? ਕੋਈ ਗੱਲ ਨਹੀਂ, ਸਾਡਾ ਢਿੱਡ ਭਰ ਗਿਆ, ਅਸੀਂ ਕੀ ਕਰਨਾ? ਲੰਗਰ 'ਚ ਬੈਠੇ ਹੋਈਏ ਅਸੀਂ ਤਾਂ ਬੇਈਮਾਨ, ਪਹਿਲਾਂ ਮੇਰੀ ਪਲੇਟ 'ਚ ਪਾ ਜਾ। ਵਿਆਹ 'ਤੇ ਜਾਈਏ ਸਾਨੂੰ ਤਾਂ ਫਿਕਰ ਪਿਆ ਉਹਦਾ, ਪਹਿਲਾਂ ਚੱਲ ਓਏ, ਮੁੜ ਕੇ ਹੋਰ ਲੋਕ ਆ ਕੇ ਪਕੌੜੇ ਹੋ ਕੇ ਜਾਣਗੇ, ਆਹ ਮੁੱਕ ਜੂਗਾ। ਫਿਰ ਇੱਥੋਂ ਤੱਕ ਬਸ ਨਹੀਂ, ਸਬਰ ਹੱਲੇ ਫਿਰਦੇ ਲੋਕੀ, ਡੱਬੇ ਵੀ ਰੱਖਦੇ ਆ ਝੋਲਿਆਂ, ਪਰਸਾਂ 'ਚ ਲਿਫਾਫੇ ਵੀ ਰੱਖਦੇ। ਅਸੀਂ ਕਿਹੜੀ ਦੁਨੀਆ ਦਾ ਭਲਾ ਕਰਾਂਗੇ? ਅਸੀਂ ਕਿਹਦੇ ਉੱਤੇ ਪਰਉਪਕਾਰ ਕਰ ਲਾਂਗੇ? ਅਸੀਂ ਤੇ ਸੈਲਫਿਸ਼ ਲੋਕ। ਕੌੜਾ ਸੱਚ ਹੈ, ਚੁੱਕੂਗਾ ਬੜਿਆਂ ਨੂੰ, ਫਿਰ ਕੀ ਹੋ ਗਿਆ? ਚੁੱਕੀ ਜਾਂਦੇ, ਸੱਚ ਦੇ ਤੇ ਸੱਚ ਰਹਿਣਾ। ਹਾਂ, ਸਭ ਦਾ ਭਲਾ ਕੀ ਹੈ? ਸੱਚ ਕੀ ਹੈ? ਸਭ ਨੂੰ ਖਵਾ ਕੇ ਖਾਣਾ, ਕੱਲਾ ਆਪਣਾ ਢਿੱਡ ਨਹੀਂ ਪਰੋਸਣਾ। ਆਖੋ ਸਤਿਨਾਮ। ਜਦ ਅਸੀਂ ਆਪਣਾ ਡੱਬਾ ਅੱਗੇ ਕਰਦੀ, ਲਿਫਾਫਾ ਅੱਗੇ, ਅਸੀਂ ਕਿਸੇ ਸੰਗਤ ਵਿੱਚ ਆਉਣ ਵਾਲੇ ਭੁੱਖੇ ਗਰੀਬ ਦਾ ਹੱਕ ਹੋ ਕੇ ਘਰ ਲੈ ਕੇ ਜਾਂਦੇ। ਕੋਈ ਭੁੱਖਾ ਪਿਆਸਾ ਆਇਆ ਸੀ, ਗੁਰੂ ਘਰ ਦਾ ਨਿਸ਼ਾਨ ਵੇਖ ਕੇ ਪ੍ਰਸ਼ਾਦਾ ਸ਼ਕਲ ਨੂੰ ਉੱਥੇ ਹੈ ਨਹੀਂ। ਕਿਉਂ? ਕਿਉਂਕਿ ਉਹਦੇ ਘਰ ਦਾ ਹਿੱਸਾ ਅਸੀਂ ਲੋਕ ਲੈ ਆਏ, ਜਿਨ੍ਹਾਂ ਦੇ ਫਰਿੱਜ ਪਹਿਲਾਂ ਹੀ ਸਬਜ਼ੀਆਂ ਨਾਲ ਭਰੇ ਪਏ। ਕਿੱਥੇ ਦੇਖਣਾ ਤੁਹਾਨੂੰ ਕਿਹਾ? ਕਦੇ ਸੋਚ ਕੇ ਤੇ ਵੇਖੋ, ਗੁਰਮਤਿ ਕਹਿੰਦੇ ਕਿਹਨੂੰ ਨੇ, ਬਾਣੀ ਆਖਦੇ ਕਿਹਨੂੰ ਨੇ? ਠੀਕ ਹੈ, ਖੁਸ਼ੀ ਨਾਲ ਵੰਡਿਆ ਜਾਵੇ ਤੇ ਲੈ ਲਓ,
ਗੁਰੂ ਘਰ ਵੱਲੋਂ ਵਰਤਾਇਆ ਜਾ ਰਿਹਾ, ਭਾਈ ਲੈ ਜਾਓ, ਆਵਾਜ਼ ਦੇ ਕੇ ਕਹਿੰਦੀ ਲੈ ਜਾਓ, ਫਿਰ ਕੀ ਹੈ। ਪਰ ਕਿਸੇ ਦਾ ਹੱਕ ਖਾਣ ਵਾਲਾ ਸਿੱਖ ਨਹੀਂ ਹੁੰਦਾ। ਤੋ ਸਤਨਾਮ ਉਹਨੂੰ ਗੁਰਬਾਣੀ ਕਹਿੰਦੀ ਹੱਕ ਪਰਾਇਆ ਨਾਨਕਾ ਉਸ ਸੂਰ ਉਸ ਰਾਏ, ਗੁਰ ਪੀਰ ਹਾਮਾ ਤਾਂ ਭਰੇ ਜਾ ਮੁਰਦਾਰ ਨਾ ਖਾਏ। ਸਤਿਗੁਰੂ ਕਹਿੰਦੇ ਗੁਰੂ ਪੀਰ ਹਾਮੀ ਨਹੀਂ ਭਰਦੇ, ਤੂੰ ਬਣ ਨਹੀਂ ਸਕਦਾ। ਉਹ ਜਿਹੜਾ ਚੱਕ ਰੋਟੀਆਂ ਪਿੱਛੇ, ਇੱਕ ਮੁੱਠੀ ਚੌਲਾਂ ਪਿੱਛੇ ਵਿਕਿਆ ਫਿਰਦਾ ਹੈ, ਤੂੰ ਕਿਹੜੀ ਗੁਰੂ ਦੀ ਕੁਰਬਾਨੀ ਕਰ ਦੇਣੀ। ਆਖੋ ਸਤਨਾਮ। ਬੰਦਿਆ ਤੈਨੂੰ ਤੇ ਆਪਣੇ ਆਪ ਸੋਚ ਕੇ ਜਲੀਲ ਹੋਣਾ ਚਾਹੀਦਾ। ਮੈਂ ਕਿਸੇ ਦਾ ਭਲਾ ਕੀ ਕਰ ਦੂੰ, ਕਿਸੇ ਨੂੰ ਰੋਟੀ ਖਵਾ ਕੇ ਕਿੱਥੋਂ ਸਮਝੂ, ਮੇਰਾ ਤੇ ਆਪਣਾ ਲੋਕਰ ਨਹੀਂ ਭਰਦਾ, ਮੇਰਾ ਤੇ ਆਪਣਾ ਹੀ ਮੋਹ ਨਹੀਂ ਪੂਰਾ ਹੁੰਦਾ। ਇਹ ਸਿਰਫ ਛੋਟੀ ਸੋਚ ਦੀਆਂ ਨਿਸ਼ਾਨੀਆਂ ਹੋਰ ਕੁਛ ਨਹੀਂ। ਬੰਦੇ ਕੋ ਬੜਾ ਕੁਝ ਹੁੰਦਾ, ਬਸ ਅੰਦਰ ਦਾ ਦਰਦ ਨਹੀਂ ਜਾਂਦਾ, ਅੰਦਰ ਦੀ ਤਮਾ ਨਹੀਂ ਜਾਂਦੀ। ਕਿਤੇ ਸ਼ਬੀਰ ਚੱਲੀ, ਮੇਰੇ ਵਰਗਾ ਗਿਆ ਹੁੰਦਾ ਨਾ ਸ਼ਬੀਰ, ਕਹਿੰਦਾ ਯਾਰ ਉਹ ਤੂੰ ਵੀ ਪੜਾ ਲਾ, ਮੈਂ ਵੀ ਪੜਾ। ਹੁਣ ਜਿਹਨੇ ਲਾਈ ਹੈ ਉਹ ਦਾਨੀ ਹੈ। ਅਸੀਂ ਜੇਬ ਵਿੱਚ ਪੈਸੇ ਹੁੰਦੇ ਵੀ ਮੰਗਦੇ ਬਣੀ ਫਿਰਦੇ ਆ। ਤੋ ਸਤਨਾਮ ਸਾਨੂੰ ਫਿਰ ਵੀ ਸ਼ਰਮ ਨਹੀਂ। ਪਤਾ ਨਹੀਂ ਕਿਹਦੇ ਉਹਦਾ ਜਲ ਖੋ ਕੇ ਲੈ ਕੇ, ਕਿਹਦੇ ਹਿੱਸੇ ਦਾ ਭੋਜਨ ਲੈ ਕੇ ਘਰ ਚੱਲੇ ਆ। ਸਾਡੇ ਘਰ ਨਹੀਂ ਬਣਦੇ, ਕਿਉਂ? ਲਾਲਚ ਨਹੀਂ ਜਾਂਦਾ, ਮੋਹ ਨਹੀਂ ਜਾਂਦਾ ਅੰਦਰ। ਗੁਰੂ ਰਾਮਦਾਸ ਪਾਤਸ਼ਾਹ ਕਹਿੰਦੇ ਸਿੱਖੋ ਸਭ ਨੂੰ ਖਵਾ ਕੇ ਖਾਣਾ ਤੇਰੇ ਜੀਵਨ ਦੀ ਪਹਿਲੀ ਪ੍ਰਾਇੋਰਟੀ ਹੈ। ਤੂੰ ਤਾਂ ਸਿੱਖ ਹੈ, ਤੂੰ ਤਾਂ ਮਨੁੱਖ ਹੈ। ਤੇਰੇ ਨਾਲੋਂ ਪਸ਼ੂ ਚੰਗੇ, ਪੰਛੀ ਇੱਕ ਦੂਜੇ ਨੂੰ ਚੋਗਾ ਪਾਉਂਦੇ ਆ। ਕੋਈ ਸ਼ੱਕ ਨਹੀਂ, ਕਿਸੇ ਵਜ੍ਹਾ ਕਰਕੇ ਫਟੜ ਹੋ ਜੇ। ਵਿਗਿਆਨ ਨੇ ਰਿਸਰਚ ਕੀਤੀ, ਇੱਕ ਬਹੁਤ ਪੁਰਾਣਾ ਆਰਟੀਕਲ ਹੁੰਦਾ ਸੀ, ਕਹਿੰਦੇ ਕਿਸੇ ਇਨਸਾਨ ਨੇ ਫੋਟੋ ਲਾਉਣੀ ਸੀ, ਨਹੀਂ ਸੀ ਪਤਾ, ਪੈਡਲਿੰਗ ਲੱਗੀ ਸੀ PVC ਦੀ, ਕਿੱਲ ਲਾਉਣ ਲੱਗਾ, ਕਹਿੰਦੇ ਪਿੱਛੇ ਛਿਪਕਲੀ ਲੁਕੀ ਸੀ, ਕਿੱਲ ਵਿੱਚੋਂ ਕ੍ਰੋਸ ਹੋ ਜਾ ਨਹੀਂ ਸਕਦੀ। 10-12 ਸਾਲਾਂ ਬਾਅਦ ਜਦ ਉਸ ਮਨੁੱਖ ਨੇ ਉਸ ਪੈਡਲਿੰਗ ਨੂੰ ਹਟਾਇਆ, ਲੱਕੜ ਦਾ ਬੋਰਡ ਪਾਸੇ ਕੀਤਾ, ਕਹਿੰਦੇ ਇੱਕ ਛਿਪਕਲੀ ਉਹਦੇ ਅੰਦਰ ਕਿੱਲ ਫਸਿਆ ਹੋਇਆ, 12 ਸਾਲ ਜੀ ਰਹੀ ਉੱਥੇ ਹੀ। ਕਿਉਂ? ਕਹਿੰਦੇ ਅਚਾਨਕ ਵੇਖਿਆ ਉਹ ਮਨੁੱਖ ਰੱਬ ਨੂੰ ਨਹੀਂ ਸੀ ਮੰਨਦਾ, ਨਾਸਤਿਕ ਸੀ। ਕਹਿੰਦੇ ਕੁਝ ਛਿਪਕਲੀਆਂ ਆਉਂਦੀਆਂ ਨੇ, ਆਪਣੇ ਮੂੰਹ ਦੇ ਵਿੱਚ ਚੋਗਾ ਲੈ ਕੇ ਉਹਦੇ ਮੂੰਹ 'ਚ ਪਾ ਰਹੀਆਂ ਪਿਛਲੇ 12 ਸਾਲਾਂ ਤੋਂ। ਉਹ ਇਨਸਾਨ ਮੰਨਿਆ, ਕਹਿੰਦਾ ਰੱਬਾ ਅਸੀਂ ਮਨੁੱਖ ਹੋ ਕੇ ਕਿਸੇ ਨੂੰ ਰੋਟੀ ਨਹੀਂ ਖਵਾ ਸਕਦੇ, ਤੇਰੇ ਆ ਜੀਵ ਚੰਗੇ 12 ਸਾਲਾਂ ਤੋਂ ਇੱਕ ਕਿੱਲ ਦੇ ਵਿੱਚ ਫਸੀ ਖੜੀ ਹੈ। ਪਰ ਜਿਹੜੇ ਬੋਲਣਾ ਨਹੀਂ ਜਾਣਦੇ ਉਹ ਮਨੁੱਖਤਾ ਦਾ ਫਰਜ਼ ਨਿਭਾ ਰਹੇ ਆ। ਸਤਿਨਾਮ। ਇਹ ਚੰਗੀਆਂ ਗੱਲਾਂ ਜੋ ਜੀਵਨ ਨੂੰ ਉੱਚਾ ਬਣਾਉਂਦੀਆਂ। ਗੁਰੂ ਰਾਮਦਾਸ ਮਹਾਰਾਜ ਕਹਿੰਦੇ ਕਿਸੇ ਨੂੰ ਖਵਾ ਕੇ ਖਾਈ, ਕਿਸੇ ਨੂੰ ਦਿਖਾ ਕੇ ਖਾਈ ਨਾ। ਜਿਸ ਸੱਚ ਤੇ ਦੁਖ ਪਾਵੈ ਪ੍ਰਾਨੀ, ਸੋ ਨਹਿ ਕਹਿ ਵਿਚਾਰ ਸੁਜਾਨੀ। ਜਿਸ ਸੱਚ ਦੇ ਨਾਲ ਕਿਸੇ ਨੂੰ ਦੁੱਖ ਲੱਗੇ, ਗੁਰੂ ਰਾਮਦਾਸ ਪਾਤਸ਼ਾਹ ਕਹਿੰਦੇ ਮੇਰਾ ਸਿੱਖ ਕਦੇ ਵੀ ਨਾ ਕਰੇ, ਕਦੇ ਵੀ ਨਾ। ਕੋਈ ਬੰਦਾ ਆਪਣੀ ਜ਼ਿੰਦਗੀ ਦੁਖੀ ਹੈ, ਸਾਨੂੰ ਪਤਾ ਬਹੁਤ ਪਰੇਸ਼ਾਨ ਹੈ ਮਾਇਆ ਕਰਕੇ, ਉਹਦੇ ਸਾਹਮਣੇ ਅਸੀਂ ਹੈ ਤੇ ਸੱਚ ਆ ਵੀ ਸਾਡੇ ਕੋਲ ਪੈਸਾ ਹੈ, ਅਸੀਂ ਡਾਰਾ ਮਾਰੀਏ, ਗੱਡੀ ਲਵਾਂਗੇ, ਆਹ ਕਰ ਲਾਂਗੇ, ਉਹ ਕਰ ਲਾਂਗੇ। ਉਹ ਵਿਚਾਰੇ ਦੇ ਘਰੇ ਢੋਲ ਚਾਟਾ ਨਹੀਂ। ਹੁਣ ਤੂੰ ਬੋਲਦਾ ਤੇ ਸੱਚ ਹੈ, ਪਰ ਤੇਰਾ ਸੱਚ ਉਹਨੂੰ ਰਾਤ ਨੂੰ ਸੌਣ ਨਹੀਂ ਦਿੰਦਾ। ਵੀ ਰੱਬਾ ਇਹਨੂੰ ਇੰਨਾ ਕੁਝ ਦੇ ਕੇ ਵੀ ਇਹਨੂੰ ਕੋਈ ਫਿਕਰ ਨਹੀਂ ਖਾਣ ਦਾ, ਤੂੰ ਮੇਰੀ ਤੇ ਰੋਟੀ ਨਹੀਂ ਪੱਕਦੀ। ਬੋਲਿਆ ਤੇ ਸੱਚ ਸੀ, ਪਰ ਉਹ ਕਿਸੇ ਨੂੰ ਪੀੜਾ ਦੇ ਰਿਹਾ, ਕਿਸੇ ਨੂੰ ਦੁੱਖ ਦੇ ਰਿਹਾ। ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਕਹਿੰਦੇ ਸਿੱਖਾ ਐਸਾ ਕਰਮ ਜੀਵਨ ਵਿੱਚ ਨਾ ਕਰੀ, ਉਹਦੇ ਕਰ ਦੇਰ ਨਹੀਂ। ਉਹ ਪਤਾ ਨਹੀਂ ਕਦੋਂ ਮੰਗਣ ਵਾਲਿਆਂ ਨੂੰ ਤਖਤ ਤੇ ਬਿਠਾ ਦੇ ਤੇ ਕਦੋਂ ਤਖਤ ਵਾਲਿਆਂ ਨੂੰ ਭੂਜੇ ਨਾ ਦੇ। ਸਤਿਨਾਮ। ਪਤਾ ਹੀ ਨਹੀਂ, ਕਿਸੇ ਨਾਲ ਵਿਤਕਰਾ ਕਰਨਾ ਨਹੀਂ। ਅਪਰ ਸਰਬ ਵਿਵਹਾਰ ਮਝਾਰੇ, ਸੁਖ ਹਿਤ ਪਾਵਨ ਸਾਚ ਉਚਾਰੇ। ਸਹਿਬ ਕਹਿੰਦੇ ਤੇਰੇ ਸਾਰੇ ਕੀਤੇ ਗੁਨਾਹ ਮਾਫ ਕੀਤੇ ਜਾ ਸਕਦੇ ਆ, ਪਰ ਆਪਣੇ ਸੁੱਖ ਲਈ ਜੇ ਤੂੰ ਸੱਚ ਬੋਲਿਆ, ਬੱਚੀ ਚ ਮੇਰਾ ਹੀ ਫਾਇਦਾ ਹੁੰਦਾ। ਕਹਿੰਦੇ ਵੇਖੀ ਫਿਰ ਤੈਨੂੰ ਧਰਮ ਰਾਜ ਨੇ ਵੀ ਨਹੀਂ ਬਖਸ਼ਣਾ। ਤੁਸੀਂ ਵੇਖ ਰਹੇ ਹੋ ਪਿਛਲੇ ਕਈ ਦਿਨਾਂ ਤੋਂ ਨੀਟ ਦਾ ਰੌਲਾ ਪਿਆ, ਬੜਿਆਂ ਨੇ ਵਿਚਾਰਿਆਂ ਨੇ ਕਰਜ਼ੇ ਲੈ ਲੈ ਪੇਪਰ ਦਿੱਤੇ, ਗਰੀਬ ਬੱਚੇ। ਕਿਸੇ ਨੇ ਸਟੱਡੀ ਲੋਨ ਲਿਆ, ਕਿਸੇ ਨੇ ਕੁਝ ਕੀਤਾ, ਕਿਸੇ ਨੇ ਘਰ ਵੇਚਿਆ, ਕਿਸੇ ਨੇ ਕਿੱਦਾਂ ਪੜ੍ਹਾਈ ਕੀਤੀ। ਉਹ ਤੇ 2-4 ਬੰਦੇ ਇਹੋ ਜਿਹੇ ਸੀ ਜਿਨ੍ਹਾਂ ਨੇ ਲੱਖਾਂ ਰੁਪਇਆ ਇਕੱਠਾ ਕਰਨ ਵਾਸਤੇ ਨਹੀਂ ਕਰਦਾ ਕੁਝ ਹੋਣਾ।
ਰੱਜਿਆਂ ਨੂੰ ਨੌਕਰੀਆਂ ਮਿਲ ਜਾਣੀਆਂ ਸੀ, ਜਿਨ੍ਹਾਂ ਨੇ ਮਿਹਨਤਾਂ ਕੀਤੀਆਂ ਰਗੜੇ ਜਾਣੇ ਸੀ। ਬੜੀ ਦੇਰ ਤੋਂ ਚੱਲਦਾ ਆਇਆ ਕੰਮ। ਹੁਣ ਉਹਨਾਂ ਦਾ ਹਾਲ ਕੀ ਹੈ? ਜਿਨ੍ਹਾਂ ਸਭ ਕੁਝ ਕੀਤਾ, ਉਹਨਾਂ ਦੇ ਲੱਖਾਂ ਤੇ ਕਰੋੜਾਂ ਵੀ ਕਿਸੇ ਕੰਮ ਨਹੀਂ ਜਦ ਤੱਕ ਜਿਉਣਗੇ। ਕਲੰਕ ਮੱਥੇ ਰਹੂਗਾ ਕੋ ਸਤਨਾਮ। ਇਹੋ ਜਿਹਾ ਕਲੰਕ ਲੈ ਕੇ ਮਰਨ ਦੇ ਨਾਲੋਂ ਤੇ ਵੈਸੇ ਮਰ ਜਾਣਾ ਚਾਹੀਦਾ। ਆਪਣੇ ਲਈ ਸੱਚ ਕੀਤਾ, ਜ਼ੋਰ ਸੀ ਜ਼ੋਰ ਲਾ ਲਿਆ, ਕਿੰਨਿਆਂ ਦੀ ਜ਼ਿੰਦਗੀ ਦਾਤੇ ਲਾਈ। ਇਹ ਪਾਪ ਹੈ, ਇਹ ਗੁਨਾਹ। ਰੱਬ ਦੇ ਘਰ ਉਹ ਮਨੁੱਖ ਕਦੇ ਨਹੀਂ ਬਖਸ਼ਿਆ ਜਾਂਦਾ ਜਿਹੜਾ ਆਪਣੇ ਸੁੱਖਾਂ ਵਾਸਤੇ ਦੂਜੇ ਦੀ ਜ਼ਿੰਦਗੀ ਦਾਤੇ ਲਾ ਦੇ। ਆ ਚਾਰਕ ਭ੍ਰਿਸ਼ਟਾਚਾਰੀਆਂ ਨੇ ਕਿੰਨੇ ਲੱਖ ਬੱਚਿਆਂ ਦੀ ਜ਼ਿੰਦਗੀ ਖਰਾਬ ਕਰ ਦਿੱਤੀ ਸੀ। ਡਿਪਰੈਸ਼ਨ ਨਾਲ ਬਿਲਡ ਹੁੰਦਾ, ਰੌਲਾ ਨਾ ਪੈਂਦਾ। ਤੇ ਉਹਨਾਂ ਨੇ ਜਿੱਤ ਜਾਣਾ ਸੀ, ਜਿਨ੍ਹਾਂ ਕੋਲ ਪੈਸਾ ਸੀ ਉਹ ਵੱਡੇ ਵੱਡੇ ਆਫੀਸਰ ਲੱਗ ਜਾਂਦੇ, ਚੰਗੇ ਡਾਕਟਰ ਬਣ ਜਾਂਦੇ ਮੈਡੀਕਲ। ਤੇ ਜਿਨ੍ਹਾਂ ਨੇ ਮਿਹਨਤਾਂ ਕੀਤੀਆਂ ਸੀ ਉਹ ਵਿਚਾਰੇ ਰੇਹੜੀਆਂ ਲਾ ਕੇ ਰੋਂਦੇ ਫਿਰਦੇ। ਭਾਵ ਜਿਹਨੇ ਕਪਟ ਕੀਤਾ ਆਪਣੇ ਸੁੱਖਾਂ ਵਾਸਤੇ ਉਹ ਸੁਖੀ ਕਦੇ ਵੀ ਨਹੀਂ ਹੁੰਦਾ। ਆਖੋ ਸਤਿਨਾਮ। ਉਹ ਅਮੀਰ ਹੋ ਜਾਣਗੇ ਹੁਣ ਤੁਹਾਡੇ ਸਾਹਮਣੇ। ਜਿਨ੍ਹਾਂ ਨੇ ਸਭ ਕੁਝ ਕੀਤਾ ਹੈ, ਨਾ ਉਹਨਾਂ ਨੂੰ ਸਮਾਜ 'ਚ ਇੱਜ਼ਤ ਰਹਿਣੀ, ਨਾ ਪਰਿਵਾਰ ਵਿੱਚ ਰਹਿਣੀ। ਹੁਣ ਆਪਣੇ ਕਹੀ ਜਾਂਦੇ, ਕਹਿੰਦੇ ਸਾਡਾ ਭਰਾ ਕੀ ਲੱਗਦਾ, ਸਾਡਾ ਕੀ ਲੱਗਦਾ। ਰਹਿ ਕੀ ਗਿਆ? ਨਾ ਤੇਰਾ ਪੈਸਾ ਬਣਿਆ, ਨਾ ਤੇਰੀ ਦੁਨੀਆ ਬਣੀ, ਨਾ ਤੂੰ ਰੱਬ ਜੋਗਾ ਰਿਹਾ। ਗੁਰੂ ਸਾਹਿਬ ਉਹੀ ਸਮਝਾਉਂਦੇ ਨੇ, ਕਹਿੰਦੇ ਸਿੱਖਾ ਆਪਣੇ ਸੁੱਖ ਲਈ ਸੱਚ ਨਾ ਬੋਲੀ। ਮੈਨੂੰ ਪਤਾ ਹੈ ਵੀ ਜੇ ਮੈਂ ਸੱਚ ਬੋਲ ਕੇ ਤੂੰ ਹਿੱਸਾ ਲੈ ਸਕਦਾ, ਪਰ ਉਹ ਗਰੀਬ ਦੁਖੀ ਹੋਏ ਨਾ ਬੋਲੇ। ਉੱਥੇ ਝੂਠ ਬੋਲ ਕੇ ਕਿਸੇ ਦਾ ਤੇ ਭਲਾ ਕਰ ਸਕਦਾ ਹੈ, ਕਿਸੇ ਦੀ ਗਰੀਬੀ ਨੂੰ ਚੁੱਕ ਸਕਦਾ ਹੈ। ਤੇਰੇ ਲਈ ਵੱਡਾ ਏ ਝੂਠ ਸਮਾਨ ਪਾਪ ਨਹਿ ਕੋਈ, ਕਹੇ ਨਾ ਕਬਹੂ ਗੁਰ ਸਿੱਖ ਜੋਈ। ਸਾਨੂੰ ਕਹਿੰਦੇ ਆਪਣੇ ਭਲੇ ਵਾਸਤੇ ਜੀ ਤੂੰ ਝੂਠ ਬੋਲਦਾ, ਇਹਦੇ ਵਰਗਾ ਜਗ ਤੇ ਪਾਪ ਕੋਈ। ਬੜੀ ਵਾਰ ਤੁਸੀਂ ਬੜੇ ਲੋਕ ਵੇਖੇ ਉਹਨੇ ਝੂਠ ਬੋਲ ਕੇ ਪੈਨਸ਼ਨਾਂ ਲਵਾਈ ਬੈਠੇ, ਗੁਰੂ ਘਰ ਆ ਕੇ ਦੇਖਾ ਵੀ ਕਰਾਉਂਦੇ ਆ, ਮੱਥੇ ਵੀ ਟੇਕਦੇ ਫਿਰਦੇ, ਅਰਦਾਸਾਂ ਵੀ ਕਰਦੇ। ਪਰ ਹੈ ਕੀ ਹੈ? ਘੱਟ ਉਮਰ ਲਿਖਾ ਕੇ, ਵੱਧ ਉਮਰ ਲਿਖਾ ਕੇ ਪੈਨਸ਼ਨਾਂ ਲਵਾ ਲਈਆਂ, ਲੋੜ ਨਹੀਂ ਸੀ ਕਿਸੇ ਦਾ ਹੱਕ ਖਾਦਾ। ਆ ਕਿੰਨੇ ਲੋਕ ਨੇ ਤੁਸੀਂ ਪੰਜਾਬ 'ਚ ਕਿਤੇ ਸਰਵੇ ਕਰਕੇ ਵੇਖੋ, ਚੰਗੀਆਂ ਚੰਗੀਆਂ ਗੱਡੀਆਂ ਘਰਾਂ ਵਿੱਚ ਨੇ, 5-5 ਕਿਲੋ ਕਣਕ ਪਿੱਛੇ ਮਰੇ ਫਿਰਦੇ। ਕੀ ਆ ਉਹ? ਝੂਠ ਹੈ। ਆਪਣੇ ਸੁੱਖ ਲਈ ਬੋਲਿਆ ਨਾ, ਤੇ ਉਹਦਾ ਦੁੱਖ ਕਿੰਨਾ, ਉਹਦੇ ਪਾਪ ਕਿੰਨੇ ਆ। ਹੁਣ ਜਿਹੜਾ ਬੰਦਾ ਇਹੋ ਜਿਹੇ ਕੰਮ ਕਰਦਾ ਹੈ, ਝਟਪਟ ਉਦੋਂ ਹੀ ਪਤਾ ਲੱਗਦਾ ਟੱਬਰ 'ਚ ਫਲਾਣੇ ਦੀ ਕਿਡਨੀ ਗਈ, ਚੱਲ ਉਹ ਲਾ 20 ਲੱਖ, ਫਲਾਣੇ ਦਾ ਲੀਵਰ ਗਿਆ ਲੱਖ ਕਰੋੜ, ਲੱਗਦਾ ਨਾ। ਫਿਰ ਇਹ ਕੀ ਨੇ? ਬਦਦੁਆ। ਇਹ ਤੋਂ ਬਚਣਾ ਚਾਹੀਦਾ, ਇਹ ਤੋਂ ਡਰਨਾ ਚਾਹੀਦਾ। ਗੁਰੂ ਸਾਹਿਬ ਆਖਣ ਲੱਗੇ, ਕਹਿੰਦੇ ਆਪਣੇ ਸੁੱਖ ਵਾਸਤੇ ਕਦੇ ਸੱਚ ਨਾ ਬੋਲੀ, ਦੂਜੇ ਦੇ ਬੁਰੇ ਵਾਸਤੇ ਕਦੇ ਝੂਠ ਨਾ ਬੋਲੀ, ਤੇ ਕਦੇ ਸੱਚ ਨਾ ਬੋਲੀ। ਇਹ ਵੇਖੀ ਇਹਦਾ ਭਲਾ ਕਿੱਥੇ ਹੋ ਸਕਦਾ ਇਸ ਮਨੁੱਖ ਦਾ? ਜੇ ਮੇਰੇ ਬੋਲੇ ਝੂਠ ਨਾਲ ਉਹਦਾ ਭਲਾ ਹੋ ਸਕਦਾ ਬੋਲਦੇ। ਪਰ ਆਪਣੇ ਫਾਇਦੇ ਲਈ ਜੇ ਤੂੰ ਝੂਠ ਬੋਲਦਾ, ਸਤਿਗੁਰੂ ਕਹਿੰਦੇ ਉਹਦੇ ਵਰਗਾ ਸਿੱਖਾ ਜਗ ਤੇ ਪਾਪ ਕੋਈ ਨਹੀਂ। ਉਹਦਾ ਲੇਖਾ ਧਰਮ ਰਾਜ ਵੀ ਲੈਂਦਾ ਹੈ, ਗੁਰੂ ਵੀ ਲੈਂਦਾ, ਧਰਮ ਵੀ ਲੈਂਦਾ ਹੈ। ਉਹ ਕਦੇ ਵੀ ਚੰਗਾ ਨਹੀਂ ਨਾ ਹੀ ਸਿੱਖ ਬੋਲਦਾ। ਪਰ ਇੱਕ ਨਾਲ ਸ਼ਰਤ ਦਿੱਤੀ ਹੈ ਮਰਦ ਨੇ ਵੀ ਆਪਣੇ ਫਾਇਦੇ ਵਾਸਤੇ ਜੇ ਝੂਠ ਬੋਲਿਆ ਫਿਰ ਗੁਨਾਹ। ਕਿਸੇ ਦੇ ਚੰਗੇ ਲਈ, ਕਿਸੇ ਦੇ ਭਲੇ ਲਈ, ਕਿਸੇ ਬੱਚੇ ਦੇ ਫਿਊਚਰ ਵਾਸਤੇ ਤੁਹਾਨੂੰ ਪਤਾ ਹੈ ਵੀ ਇਹ ਬੱਚੇ ਦਾ ਫਿਊਚਰ ਬਣ ਸਕਦਾ, ਇਹਨੂੰ ਨੌਕਰੀ ਮਿਲ ਸਕਦੀ, ਮੇਰਾ ਇੱਕ ਝੂਠ ਬੋਲਿਆ ਇਹਦਾ ਕੁਝ ਬਣ ਸਕਦਾ ਹੈ। ਬੋਲਦੇ ਵੀ ਫਿਰ ਕੀ ਹੈ? ਕਿਸੇ ਦੀ ਜ਼ਿੰਦਗੀ ਬਣ ਜੂਗੀ, ਕਿਸੇ ਦਾ ਕੁਝ ਬਣ ਜੂਗਾ। ਤੁਹਾਡੀ ਕਲਮ ਨਾਲ ਕਿਸੇ ਦਾ ਭਲਾ ਹੋ ਸਕਦਾ, ਕਰਦੇ ਹੋ। ਉਹ ਕੁਝ ਐਫੀਡੇਵਿਟ ਲਾਉਣਾ ਪੈ ਸਕਦਾ, ਲਾ ਵੀ ਭਲਾ ਨਾ, ਪਰ ਸੱਚ ਬੋਲ ਕੇ ਕਿਸੇ ਦਾ ਨੁਕਸਾਨ ਕੀਤਾ ਉਹਦੇ ਵਰਗਾ ਪਾਪ ਬੋਲਦੇ। ਗੁਰੂ ਰਾਮਦਾਸ ਜੀ ਨੇ ਜਦੋਂ ਬਚਨ ਆਖੇ, ਭਾਈ ਤੀਰਥੇ ਦੇ ਨੇਤਰਾਂ 'ਚ ਅਥਰੂ ਆ ਕੇ ਕਿਉਂ ਆਏ? ਜ਼ਿੰਦਗੀ 'ਚ ਇਹੋ ਜਿਹੇ ਪਾਪ ਬਹੁਤ ਹੋਏ ਸੀ। ਆਖੋ ਸਤਿਨਾਮ। ਸਾਹਮਣੇ ਆ ਗਿਆ ਜਦ ਗੁਰੂ ਕੋਲ ਆ ਕੇ ਮਨੁੱਖ ਬੈਠਾ ਨਾ, ਸਭ ਕੀਤੇ ਦੀਆਂ ਤਸਵੀਰਾਂ ਸਾਹਮਣੇ ਆਉਂਦੀਆਂ ਨੇ। ਜਹ ਪ੍ਰਾਨੀ ਮਰਬੇ ਤੇ ਛੁਟੇ, ਕਿਧੋਂ ਪਰਿਓ ਕਿਹ ਸੰਕਟ ਮਿਟੇ। ਹੁਣ ਸਤਿਗੁਰਾਂ ਨੇ ਪ੍ਰਕਰਨ ਕਿਉਂ ਸੁਣਾਇਆ ਸੀ? ਸਾਹਿਬ ਕਹਿੰਦੇ ਜਿੱਥੇ ਕੋਈ ਪ੍ਰਾਣੀ ਛੁੱਟ ਸਕਦਾ ਸੀ ਉੱਥੇ ਝੂਠ ਚੰਗਾ ਸੀ। ਜੇ ਉਹ ਪੰਡਤ, ਉਹ ਸਾਧੂ ਗਾਂ ਆਈ ਤੋਂ ਬਸਦਾ ਹੀ ਨਾ, ਫਿਰ ਕੀ ਸੀ? ਪੁੱਛ ਲੈਂਦੇ, ਕਹਿੰਦਾ ਮੈਂ ਨਹੀਂ ਵੇਖੀ, ਝੂਠ ਸੀ ਨਾ, ਪਰ ਉਸ ਗਾਂ ਨੂੰ ਕਤਲ ਨਹੀਂ ਸੀ, ਉਹਦੀ ਜ਼ਿੰਦਗੀ ਬਚ ਸਕਦੀ ਸੀ, ਪਰ ਇਹਦੇ ਸੱਚ ਨੇ ਉਹਦਾ ਕਤਲੇਆਮ ਕੀਤਾ। ਉਹ ਸੱਚ ਚੰਗਾ ਕਮਾਣ ਕਿੱਥੇ ਲੈ ਆਇਆ? ਸੱਚ ਗਾਂ ਵੜਾਤੀ। ਜੇ ਉੱਥੇ ਝੂਠ ਬੋਲ ਕੇ ਉਹਦੀ ਜਾਨ ਬਚਾਈ ਹੁੰਦੀ, ਨਾ ਹੀ ਦੱਸਦਾ,
ਯਾਰ ਬੜੀਆਂ ਚੀਜ਼ਾਂ ਨੇ ਜਿਨ੍ਹਾਂ ਨੂੰ ਅਸੀਂ ਇਗਨੋਰ ਕਰ ਸਕਦੇ। ਸਾਡੇ ਆਲੇ ਦੁਆਲੇ ਬੜਾ ਕੁਝ ਵਾਪਰਦਾ ਹੈ, ਬੜਾ ਕੁਝ ਹੁੰਦਾ ਹੈ। ਕਈ ਵਾਰ ਅਸੀਂ ਹੋ ਕੇ ਵੀ ਇਹ ਸੋਚਦੇ ਹਾਂ ਵੀ ਯਾਰ ਮੈਨੂੰ ਇਹ ਬੋਲਣਾ ਹੀ ਨਹੀਂ ਚਾਹੀਦਾ। ਜੇ ਤੁਹਾਨੂੰ ਲੱਗਦਾ ਵੀ ਮੇਰੀ ਕੌਨਸ਼ੀਅਸ ਅਲਾਉ ਨਹੀਂ ਕਰਦੀ, ਇਹ ਸੱਚ ਹੈ ਜਾਂ ਇਹ ਝੂਠ ਹੈ, ਉਹ ਯਾਰ ਮੈਨੂੰ ਨਹੀਂ ਕਰਦਾ, ਆਦਤ ਨਹੀਂ ਰੱਖਦਾ। ਕੋਈ ਬਦਲ ਖਾ ਕੇ ਤੁਹਾਨੂੰ ਕਹਿੰਦਾ ਵੀ ਸਾਡੇ ਘਰ ਲੜਾਈ ਹੋਈ, ਗਵਾਹੀ ਦੇ ਦਿਓ, ਤੁਹਾਡਾ ਜੀ ਕਰਦਾ ਗਵਾਹੀ ਦੇਣ ਨੂੰ, ਅੰਦਰ ਡਰਦਾ। ਤੇ ਇਹੋ ਜਿਹੇ ਸਮੇਂ ਤੇ ਆਖੋ ਜੀ ਮੈਨੂੰ ਕੋਈ ਨਹੀਂ ਕਰਦਾ, ਮੈਂ ਨਹੀਂ ਦੇ ਸਕਦਾ। ਸਿੱਧੀ ਗੱਲ, ਮੈਨੂੰ ਫਲਾਣੀ ਚੀਜ਼ ਦਾ ਖੌਫ ਹੈ, ਗਵਾਹੀ ਦੇਣ ਵੀ ਗਏ ਅੰਦਰੋਂ ਬੜੀ ਵੀ ਜਾਂਦੇ ਹੋ। ਜੇ ਨਹੀਂ ਵੀ ਦਿੱਤੀ ਤਾਂ ਵੀ ਮਨ ਚ ਖੌਫ ਆਈ ਜਾਂਦਾ, ਹਾਏ ਕੀ ਕਹਿਣਗੇ, ਹਾਏ ਉਹ ਕਹਿਣਗੇ। ਨਹੀਂ, ਸਤਿਗੁਰੂ ਕਹਿੰਦੇ ਬੇਪਰਵਾਹ ਹੋ ਰਹਿ, ਚਿੰਤਾ ਨਾ ਕਰ। ਕੀਰਤਿਆ ਜੀਵਨ ਵਿੱਚ ਐਸੇ ਕਰਮ ਕਰਕੇ ਵੇਖ, ਦੂਜੇ ਦਾ ਭਲਾ ਕਰਨਾ ਏ। ਤਹਾਂ ਝੂਠ ਹੈ ਸਾਚ ਸਮਾਨ, ਪਰ ਹਿਤ ਹੋਤੇ ਕਰੈ ਬਖਾਨ। ਸੰਤ ਭਗਤ ਰੱਬ ਦੇ ਪਿਆਰੇ ਦੂਜੇ ਦੇ ਭਲੇ ਵਾਸਤੇ ਕਈ ਵਾਰ ਝੂਠ ਬੋਲ ਦਿੰਦੇ ਆ। ਉਹ ਝੂਠ ਨਹੀਂ ਹੁੰਦਾ, ਉਹ ਸੱਚ ਤੋਂ ਹੀ ਵੱਡਾ ਹੁੰਦਾ ਹੈ। ਪਰ ਆਪਣੇ ਮੁਫਾਦ, ਆਪਣੇ ਫਾਇਦੇ ਲਈ ਬੋਲਿਆ ਸੱਚ ਵੀ ਹੋਣਾ ਹੈ। ਮੈਨੂੰ ਪਤਾ ਹੈ ਕਿ ਮੇਰਾ ਫਾਇਦਾ ਉਹ ਕੱਲਾ ਮੇਰਾ ਹੋਣਾ, ਉਹਦਾ ਨੁਕਸਾਨ ਹੋਣਾ, ਉਹ ਸੱਚ ਵੀ ਹੋਣਾ। ਸਤਿਗੁਰਾਂ ਕੋਲ ਬੈਠੀ ਸਾਰੀ ਸੰਗਤ ਨੇ ਇਹ ਸਮਝ ਲਿਆ ਵੀ ਗੁਰੂ ਦਾ ਉਪਦੇਸ਼ ਕੀ ਹੈ, ਹੁਣ ਸੱਚ ਕੀ ਹੈ ਸਾਨੂੰ ਸਮਝ ਆ ਗਈ। ਸਾਨੂੰ ਇਹ ਲੱਗਦਾ ਵੀ ਜੋ ਮੈਂ ਕਿਹਾ ਸੱਚ ਹੈ। ਵੇਖੋ ਅਸੀਂ ਜਿੰਨੇ ਬੈਠੇ ਆ, ਅਸੀਂ ਸਾਰੇ ਬੰਦੇ ਆਪੋ ਆਪਣੀ ਜ਼ਿੰਦਗੀ 'ਚ ਕਿਤੇ ਨਾ ਕਿਤੇ ਸੱਚ ਲਈ ਸਟੈਂਡ ਕਰ ਰਹੇ ਹਾਂ। ਮੈਨੂੰ ਲੱਗਦਾ ਮੈਂ ਸੱਚਾ, ਤੁਹਾਨੂੰ ਲੱਗਦਾ ਮੈਂ ਸੱਚਾ। ਹੁਣ ਚਾਰੇ ਬੰਦੇ ਆਪਾਂ ਇਕੱਠੇ ਹੋ ਕੇ ਬਹਿ ਜਾਈਏ, ਮੈਂ ਕਹਿੰਦਾ ਮੈਂ ਸੱਚਾ, ਉਹ ਕਹਿੰਦਾ ਸਾਰਿਆਂ ਦੇ ਆਪੋ ਆਪਣੇ ਸੱਚ। ਇਹ ਸੱਚ ਥੋੜੀ, ਇਹ ਫਾਇਦੇ ਨੇ, ਇਹ ਲਾਭ ਨੇ ਸਿਰਫ ਆਪਣੇ ਲਈ। ਆਪਣੀ ਸੋਚ ਹੈ, ਆਪਣੀ ਸਮਝ, ਆਪਣੇ ਖਿਆਲ ਨੇ। ਸੱਚ ਉਹ ਹੈ ਜਿਹੜਾ ਸਾਰਿਆਂ ਲਈ। ਹੁਣ ਰੱਬ ਤੁਹਾਡੇ ਲਈ ਵੀ ਹੈ, ਹਿੰਦੂਆਂ ਲਈ ਵੀ ਹੈ, ਮੁਸਲਮਾਨਾਂ ਲਈ ਵੀ ਹੈ। ਜਿਹੜਾ ਬੰਦਾ ਨਾਸਤਿਕ ਹੈ, ਕਹਿੰਦਾ ਮੈਂ ਰੱਬ ਨੂੰ ਮੰਨਦਾ ਨਹੀਂ, ਨਾਲੇ ਰੱਬ ਨੂੰ ਮੰਨਦਾ ਨਹੀਂ, ਨਾਲੇ ਰੱਬ ਦੀ ਹੋਂਦ ਨੂੰ ਨਹੀਂ ਮੰਨਦਾ, ਔਰ ਡਿਬੇਟ ਵੀ ਫਿਰ ਰੱਬ ਦੀ ਕਰਦਾ। ਖੋਸਾ ਦਾ ਨਾਮ ਕਹਿੰਦਾ ਮੈਂ ਐਸੇ ਤਾਂ ਕਰੂ, ਰੱਬ ਨਹੀਂ ਹੁੰਦਾ। ਵੀ ਯਾਰ ਜੇ ਤੂੰ ਮੰਨਦਾ ਹੀ ਫਿਰ ਤੈਨੂੰ ਲੋੜ ਕੀ ਹੈ ਮੰਗਾ ਲੈਣ ਦੀ? ਕਿਸੇ ਕਿਤੇ ਨਾ ਕਿਤੇ ਮਨ ਨੂੰ ਵੀ ਜ਼ਰੂਰ ਹੈ, ਪਰ ਬੇਈਮਾਨ ਬੇਈਮਾਨ ਤੂੰ ਐਗਜ਼ਿਸਟ ਕਰ ਰਿਹਾ, ਰੱਬ ਹੈ ਕਿਤੇ। ਪਰ ਤੂੰ ਆਪਣੀ ਸਿਆਣਪ ਨੂੰ ਵੱਡਿਆਂ ਕਰਨ ਵਾਸਤੇ, ਚਾਤਰੀ ਨੂੰ ਵੱਡਾ ਕਰਨ ਵਾਸਤੇ ਲੋਕਾਂ ਦੀ ਜ਼ੋਰ ਲਾਈ ਜਾਂਦਾ। ਮੇਰੇ ਨਾਲ ਰੱਬ ਬਾਰੇ ਗੱਲ ਕਰਕੇ ਦਿਖਾਓ ਕਿੱਥੇ ਹੈ। ਸਾਨੂੰ ਪਤਾ ਜਿਹੜੀ ਚੀਜ਼ ਹੈ ਹੀ ਨਹੀਂ, ਉਹਦੇ ਨਾਲ ਪੰਗਾ ਲੈਣ ਦੀ ਕੀ ਲੋੜ, ਉਹਦੇ ਬਾਰੇ ਗੱਲ ਕਰਨ ਦੀ ਕੀ ਲੋੜ ਹੈ। ਛੱਡੋ ਫਿਰ। ਤੇ ਦੁਨੀਆ ਵਿੱਚ ਸਭ ਤੋਂ ਵੱਧ ਰੱਬ ਦੀਆਂ ਗੱਲਾਂ ਨਾਸਤਿਕ ਲੋਕ ਕਰਦੇ ਆ, ਜਿਹੜੇ ਕਹਿੰਦੇ ਮੰਨਦੇ ਨਹੀਂ। ਉਹਨਾਂ ਦੀ ਹਰ ਗੱਲ 'ਚ ਰੱਬ ਦਾ ਜ਼ਿਕਰ ਹੋਊ। ਕਹਿੰਦੇ ਲੋਕੀ ਕਹਿੰਦੇ ਰੱਬ ਐਂ ਕਰ ਦਿੰਦਾ, ਆਉ ਕਰ ਦਿੰਦਾ, ਮੈਂ ਨਹੀਂ ਕਿਸੇ ਰੱਬ ਤੋਂ ਡਰਦਾ। ਜ਼ਿਕਰ ਕਿਉਂ ਕਰਦੇ? ਰੱਬ ਰੱਬ ਕਿਉਂ ਕਰਦੇ? ਕਿਤੇ ਨਾ ਕਿਤੇ ਅੰਦਰੋਂ ਮੰਨਦਾ ਕੋਈ ਤੇ ਐਨਰਜੀ ਹੈ ਜੋ ਬ੍ਰਹਿਮੰਡ ਨੂੰ ਚਲਾ, ਕੋਈ ਤੇ। ਗੁਰੂ ਸਾਹਿਬ ਆਖਣ ਲੱਗੇ, ਕਹਿੰਦੇ ਸਿੱਖੋ ਜੀਵਨ ਵਿੱਚ ਬੇਪਰਵਾਹ ਰਹਿ ਕੇ ਨਾਮ ਜਪਣਾ, ਸਿਮਰਨ ਕਰਨਾ, ਸੱਤ ਦੀ ਸੰਗਤ ਕਰਨੀ ਹੈ। ਕਦੇ ਵੀ ਆਪਣੇ ਜੀਵਨ ਵਿੱਚ ਭਾਰ ਨਹੀਂ ਮਹਿਸੂਸ ਕਰਨਾ, ਕਦੇ ਕਿਸੇ ਬੁਰਾਈ ਥੱਲੇ ਦਬ ਕੇ ਰਹਿਣਾ ਨਹੀਂ। ਗੁਰ ਤੇ ਬਚਨ ਤੀਰਥੇ ਸੁਨੇ, ਕਰੇ ਕਮਾਵਨ ਤਿਮ ਮਨ ਮਨੇ। ਪਾਤਸ਼ਾਹ ਜੀ ਦੇ ਬਚਨਾਂ ਨੂੰ ਸੁਣ ਕੇ ਭਾਈ ਤੀਰਥੇ ਨੇ ਆਪਣੇ ਜੀਵਨ ਵਿੱਚ ਕਮਾਏ ਬਚਨ। ਚਰਨਾਮ੍ਰਿਤ ਲਿਆ ਗੁਰੂ ਰਾਮਦਾਸ ਪਾਤਸ਼ਾਹ ਦੇ ਚਰਨਾਂ। ਆਪਣੇ ਨਾਲ ਜਿਹੜਾ ਪਰਿਵਾਰ ਲੈ ਕੇ ਆਇਆ ਸੀ, ਸਾਰਾ ਸਿੱਖ ਬਣਿਆ। ਹੁਣ ਉਹ ਵੇਲੇ ਦੇ ਸਿੱਖ ਕਮਾਉਂਦੇ ਸੀ ਬਚਨ। ਜੋ ਗੁਰੂ ਸਾਹਿਬ ਨੇ ਕੀਤਾ ਨਾ, ਉਹਦੇ ਤੇ ਚੱਲਣ ਦੀ ਕੋਸ਼ਿਸ਼ ਕਰਦੇ ਆ। ਇੱਕ ਅਸੀਂ ਆ, ਅਸੀਂ ਆਪਣੇ ਫਾਇਦੇ ਲਈ ਪਾਠ ਵੀ ਕਰ ਲਾਂਗੇ, ਸਾਡਾ ਫਾਇਦਾ ਹੁੰਦਾ ਹੋਵੇ ਨਾ। ਸਾਨੂੰ ਵੀ ਆਖੇ ਇੰਨੇ ਦਿਨ ਅਰਦਾਸ ਕੋਈ ਨਹੀਂ ਕਰ ਲਾਂਗੇ, ਇੰਨੇ ਦਿਨ ਝਾੜੂ ਲਾਉਣ ਲਾ ਲਾਂਗੇ, ਫਿਰ ਕੀ ਫਾਇਦਾ? ਸਾਨੂੰ ਮਿਲ ਜੂ ਕੁਛ। ਪਰ ਕਦੇ ਹੋਇਆ ਬਿਨਾਂ ਲਾਭ ਤੋਂ, ਬਿਨਾਂ ਫਾਇਦੇ ਤੋਂ ਅਸੀਂ ਅੰਮ੍ਰਿਤ ਵੇਲੇ ਉੱਠੇ ਹੋਈਏ? ਬਿਨਾਂ ਆਪਣੇ ਭਲੇ ਤੋਂ ਅਸੀਂ ਕਦੇ ਸਿਮਰਨ ਕੀਤਾ ਹੋਵੇ, ਸਤ ਸੰਗਤ ਕੀਤੀ ਹੋਵੇ, ਕਦੇ ਬਾਣੀ ਪੜ੍ਹੀ ਹੋਵੇ? ਨਹੀਂ। ਸਾਡੇ ਧਰਮ ਪਿੱਛੇ ਵੀ ਸਾਡੀ ਖੁਦਗਰਜੀ ਖੜੀ ਹੈ। ਮੈਂ ਅਰਦਾਸ ਕਰਾਂ, ਮੈਂ ਪਾਠ ਕਰੂੰ, ਮੈਂ ਸੇਵਾ ਕਰੂੰ, ਮੈਂ ਪੜ੍ਹੀ ਜਾਵੇ। ਇਸੇ ਕਰਕੇ ਸਭ ਕੁਝ ਕਰਕੇ, ਸਭ ਕੁਝ ਪਾ ਕੇ ਵੀ ਮਨੁੱਖ ਰੋਂਦਾ ਫਿਰਦਾ ਏ। ਬੋਲਤ ਸਾਚ ਪਰਮ ਗਤ ਪਾਈ, ਪਰਿਓ ਰਹਿਓ ਸਤਿਗੁਰ ਸਰਣਾਈ। ਕਹਿੰਦੇ ਸੱਚ ਬੋਲਣ ਵਾਲਾ ਮਨੁੱਖ ਸਿਮਰਨ ਭਾਵੇਂ ਘੱਟ ਕਰ ਲੈ, ਭਗਤੀ ਭਾਵੇਂ ਘੱਟ ਹੋਵੇ, ਉਹਨੂੰ ਮੁਕਤੀ ਤੋਂ ਕੋਈ ਰੋਕ ਨਹੀਂ ਸਕਦਾ। ਖੋ ਸਤਿਨਾਮ ਸੱਚ ਸਾਰਿਆਂ ਦਾ। ਬਾਣੀ ਨੇ ਲਿਖਿਆ ਇਹ
ਤੁਹਾਡਾ ਮੇਰਾ ਸੱਚ ਸੱਚ ਨਹੀਂ, ਫਿਰ ਉਹ ਫਰੇਬ ਹੈ ਜੇ ਉਹ ਕੱਲਾ ਮੇਰਾ ਹੀ ਹੈ। ਮੈਂ ਕਹਿੰਦਾ ਜੀ ਮੇਰੀ ਗੱਲ ਸੱਚੀ ਹੈ, ਤੇਰੀ ਝੂਠੀ ਹੈ। ਬਸ ਕਹਿੰਦੇ ਇਹੋ ਸੱਚ ਸਭਨਾਂ ਦਾ ਖਸਮ ਹੈ। ਕਹਿੰਦੇ ਆਹ ਜਿਹੜਾ ਸੱਚ ਹੈ ਰੱਬ ਦਾ, ਵਾਹਿਗੁਰੂ ਦਾ, ਸਾਰਿਆਂ ਦਾ ਖਸਮ ਹੈ। ਵੇਖੋ ਇੱਥੇ ਕਿਸੇ ਦਾ ਖਸਮ ਕੋਈ ਹੋ ਸਕਦਾ, ਕਿਸੇ ਦਾ ਕੋਈ ਹੋ ਸਕਦਾ, ਇੱਕ ਥੋੜੀ ਹੋ ਸਕਦਾ, ਪਰ ਸੱਚ ਸਾਰਿਆਂ ਦਾ ਖਸਮ ਹੈ। ਰੱਬ ਸਾਰਿਆਂ ਦਾ ਪਤੀ ਹੈ, ਉਹਦੇ ਤੋਂ ਬਿਨਾ ਕੋਈ ਹੋਰ ਖਸਮ ਨਹੀਂ। ਵਿਸ਼ਨ ਦਾਸ ਮਾਨਕ ਚੰਦ ਪੂਰੇ, तीनों आए गुरु हजूर। ਹੁਣ ਭਾਈ ਤੀਰਥੇ ਦੇ ਨਾਲ ਦੋ ਸਿੱਖ ਹੋਰ ਆਏ, ਉਹ ਵੀ ਦਰਬਾਰ ਵਿੱਚ ਆਏ, ਮਾਨਕ ਚੰਦ ਤੇ ਵਿਸ਼ਨ ਦਾਸ ਸੇਵਾ ਕਰ ਰਹੇ ਸੀ ਲੰਗਰ ਵਿੱਚ। ਜਦੋਂ ਵੇਖਿਆ ਵੀ ਇੱਕ ਸਿੱਖ ਨੇ ਸਤਿਗੁਰਾਂ ਤੋਂ ਉਪਦੇਸ਼ ਲੈ ਕੇ ਆਪਣੇ ਜੀਵਨ ਵਿੱਚ ਪਰਿਵਰਤਨ ਕਰ ਲਿਆ, ਤੇ ਉਹ ਧਰਮ ਦਾ ਨਾਮ ਹੀ ਪਰਿਵਰਤਨ ਹੈ। ਹੁਣ ਫਿਰ ਧਰਮ ਪਰਿਵਰਤਨ ਹੋ ਰਿਹਾ। ਧਰਮ ਕੀ ਹੈ? ਤੁਹਾਡੇ ਅੰਦਰ ਦੀ ਤਬਦੀਲੀ ਕਰਦਾ ਹੈ। ਅਸੀਂ ਧਰਮੀ ਬਣਨ ਤੋਂ ਪਹਿਲਾਂ ਬੜੇ ਬੇਈਮਾਨ ਸੀ, ਠੱਗ ਸੀ, ਕਿਸੇ ਨੂੰ ਨਹੀਂ ਸੀ ਬਖਸ਼ਦੇ, ਹਮੇਸ਼ਾ ਆਪਣੇ ਲਈ ਸੋਚਦੇ ਸੀ। ਜਿੱਦਣ ਗੁਰੂ ਨਾਲ ਜੁੜ ਗਏ ਹੁਣ ਕੀ ਹੈ, ਹੁਣ ਲੋਕਾਂ ਲਈ ਸੋਚਣ ਲੱਗ ਗਏ, ਦੂਜੇ ਦਾ ਭਲਾ ਮੰਗੀਦਾ। ਕਿਸੇ ਨੇ ਮਾੜੇ ਸ਼ਬਦ ਕਹਿ ਕੇ ਗੁੱਸਾ ਨਹੀਂ ਬੁਲਾ ਲਿਆ, ਕੋਈ ਫੜਦਾ ਸਾ, ਜ਼ਹਿਰ ਨਹੀਂ ਰੱਖਿਆ, ਨਫ਼ਰਤ ਨਹੀਂ ਰੱਖੀ, ਈਰਖਾ ਨਹੀਂ ਰੱਖੀ। ਅੰਦਰ ਇਹ ਧਰਮ ਦੇ ਮਾਇਨੇ ਨੇ। ਜੇ ਧਰਮੀ ਬਣ ਕੇ ਵੀ ਤੇਰੇ ਅੰਦਰੋਂ ਪੁੱਤਰ ਨਹੀਂ ਜਾਂਦਾ, ਜੇ ਗੁਰੂ ਘਰ ਆ ਕੇ ਵੀ ਤੇਰੇ ਅੰਦਰੋਂ ਕਪਟ ਛਲ ਨਹੀਂ ਜਾਂਦਾ, ਇਹਦੇ ਨਾਲ ਨਾ ਵੀ ਆਏ ਤੇ ਤੇਰਾ ਚੱਲੇ ਆਖੋ ਸਭ ਨਾਮ। ਹੁਣ ਪੱਥਰ ਸਾਰੀ ਜ਼ਿੰਦਗੀ ਪਾਣੀ 'ਚ ਪਿਆ ਰਹੇ, ਅੰਦਰੋਂ ਥੋੜਾ ਭਿੱਜਦਾ। ਪੱਥਰ ਚਿਤਨਾ ਭਿੱਜੇ ਮੂਰਖ ਆਇਆ ਨਾ। ਸਾਹਿਬ ਕਹਿੰਦੇ ਜੇ ਪੱਥਰ ਚਿੱਤ ਤੇ ਫਰਕ ਹੀ ਕੋਈ ਨਹੀਂ। ਦੇਖੋ ਸੰਗਤ ਦਾ ਅਸਰ ਜ਼ਰੂਰ ਹੁੰਦਾ। ਬੰਦਾ ਅੱਜ ਨਹੀਂ ਕੱਲ ਨਹੀਂ, ਹੌਲੀ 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 ਗੁਰੂ ਕੀ ਸੰਗਤ ਵਿੱਚ ਸੁਣਿਆ ਕੋਈ ਬਚਨ ਜ਼ਿੰਦਗੀ 'ਚ ਕਿਤੇ ਨਾ ਕਿਤੇ ਕੰਮ ਆ ਜਾਂਦਾ, ਕਿਤੇ ਨਾ ਕਿਤੇ ਭਲਾ ਕਰ ਦਿੰਦਾ। ਮਾਨਕ ਚੰਦ ਤੇ ਵਿਸ਼ਨ ਦਾਸ ਆਏ, ਕਹਿੰਦੇ ਪਾਤਸ਼ਾਹ ਬੜੇ ਦੁਖੀ ਹਾਂ ਯਾਰ, ਅਸੀਂ ਮੰਨਣ ਨੂੰ ਤਿਆਰ ਨਹੀਂ। ਕੱਲੇ ਬਹਿ ਕੇ ਕਿਸੇ ਰਿਸ਼ਤੇਦਾਰ ਨੂੰ ਕਹਿ ਸਕਦੇ ਆ ਮੈਂ ਦੁਖੀ ਹਾਂ, ਪਰ ਅਸੀਂ ਜਨਤਕ ਤੌਰ ਤੇ ਕਦੇ ਕਿਹਾ ਮੈਂ ਦੁਖੀ ਹਾਂ? ਸ਼ੋ ਆਫ ਕਰੀਦਾ ਹੈ। ਮੇਰੇ ਵਰਗਾ ਅਮੀਰ ਕੋਈ ਨਹੀਂ, ਮੇਰੇ ਵਰਗਾ ਸੁਖੀ ਕੋਈ ਨਹੀਂ, ਮੈਂ ਬ੍ਰਾਂਡਡ ਕੱਪੜੇ ਪਾਉਣਾ, ਮੇਰੀ ਚੰਗੇ ਲੋਕਾਂ ਨੂੰ ਉੱਠਣੀ ਬੈਠਣੀ ਹੈ, ਮੇਰਾ ਤੇ ਖਾਣਾ ਪੀਣਾ ਤੁਹਾਡੇ ਨਾਲੋਂ ਚੰਗਾ। ਉਹ ਤੇ ਬੜਾ ਵਧੀਆ ਕਰ ਜਦੋਂ ਤੇਰੇ ਕੋਲ ਇੰਨਾ ਕੁਛ ਹੈ, ਪਰ ਰੋਈ ਕਿਉਂ ਜਾਂਦਾ? ਉਹ ਲਾਂਭੇ ਕਿਉਂ ਦੇਈ ਜਾਣਾ ਰੱਬ ਅੱਗੇ? ਤਾਂ ਘੰਟਾ ਖੜ ਕੇ ਰੋਈ ਜਾਣਾ, ਰੱਬਾ ਆਹ ਕਰਦੇ, ਵਾਹਿਗੁਰੂ ਉਹ ਕਰਦੇ, ਸੱਚੇ ਪਾਤਸ਼ਾਹ ਨਾਲੇ ਕਹਿੰਦਾ ਮੈਂ ਸੁਖੀ ਹਾਂ। ਦਿਖਾਵਾ ਨਹੀਂ ਕਰਨਾ, ਜੋ ਤੇਰੇ ਕੋਲ ਹੈ ਉਹ ਦਿਸ ਰਿਹਾ ਹੈ, ਉਹ ਦਿਖਾਉਣ ਦੀ। ਗੁਰੂ ਪਾਤਸ਼ਾਹ ਕੋਲ ਆ ਕੇ ਕਹਿੰਦੇ ਇਹਨਾਂ ਕੁਛ ਨਹੀਂ ਦਿਖਾਇਆ। ਕਹਿੰਦੇ ਮਹਾਰਾਜ ਅਸੀਂ ਦੁਖੀ ਹਾਂ, ਸਾਡਾ ਮਨ ਕਾਲਾ, ਮਨ ਕਪਟੀ ਹੈ। ਸਮਾਜ ਵਿੱਚ ਰਹਿੰਦਿਆਂ ਸਤਿਗੁਰੂ ਦੀ ਜਨਮਾਂ ਜਨਮਾਂ ਦੀ ਮੈਲ ਇਸ ਮਨ ਨੂੰ ਚੜੀ ਹੈ। ਗੁਰੂ ਅੱਗੇ ਆ ਗਏ, ਉਹ ਆਪਾਂ ਤੇ ਗੁਰੂ ਅੱਗੇ ਵੀ ਖੜੇ ਕਹੀ ਜਾਂਦੇ ਮਹਾਰਾਜ ਮੈਂ ਤੇ ਕਦੇ ਕਿਸੇ ਦਾ ਬੁਰਾ ਨਹੀਂ ਕੀਤਾ, ਲੋਕ ਮੇਰੇ ਦੁਸ਼ਮਣ ਬਣ ਗਏ। ਮੈਂ ਸੁਣਿਆ ਕਹੀ ਜਾਂਦਾ। ਉਹ ਰੱਬ ਦੇ ਅੱਗੇ ਖੜੇ ਵੀ ਕਹੀ ਜਾਣਗੇ ਮਹਾਰਾਜ ਮੈਂ ਤੇ ਸੱਚਾ, ਮੈਂ ਤੇ ਤੇਰਾ ਬੰਦਾ, ਜਿਹੜਾ ਮੇਰਾ ਬੁਰਾ ਕਰੇ ਨਾ ਤਾਰੇ ਵਿਖਾ ਦੀ ਰੱਖ ਸਾਡਾ ਨਾਮ। ਗੁਰੂ ਇਹ ਪੁੱਛ ਵੀ ਯਾਰ ਤੇਰੇ ਵਰਗਾ ਘਟੀਆ ਬੰਦਾ ਕੋਈ ਹੋ ਸਕਦਾ? ਜਿਸ ਗੁਰੂ ਦਾ ਬੇਸ਼ਨਾ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ, ਉਸੇ ਗੁਰੂ ਨੂੰ ਰਿਸ਼ਵਤ ਦੇਣ ਦੀ ਕੋਸ਼ਿਸ਼ ਕਰਦਾ, ਕਹਿੰਦਾ ਚੱਕ 50 ਰੁਪਏ ਫਲਾਣੇ ਦੀ ਗੱਡੀ ਉਲਟਾ ਦੇ। ਪਤਾ ਲੱਗਣਾ ਚਾਹੀਦਾ ਵੀ ਰੱਬਾ ਤੇਰੇ ਭਗਤ ਨਾਲ ਤੂੰ ਆਹ ਕੀ ਕੀਤਾ। ਨਹੀਂ, ਤੂੰ ਸਭਨਾਂ ਦਾ ਭਲਾ ਨਹੀਂ ਸਕਦਾ। ਤੇਰੇ ਨਾਲ ਜਿਹੜਾ ਕਰੂਗਾ ਤੇਰੇ ਕਰਮਾਂ ਦਾ ਐਸਾ ਪੂਰਾ ਪ੍ਰਗਟ ਹੋਣਾ ਹੈ, ਉਸ ਮਨੁੱਖ ਨੂੰ ਸੰਤਾਪ ਭੁਗਤਣਾ ਹੀ ਪੈਣਾ। ਤੂੰ ਕਿਉਂ ਧਰਮ ਨਾਲ ਤੂੰ ਆਪ ਕਿਉਂ ਦੁਖੀ ਹੋਈ ਜਾਂਦਾ ਵੀ ਮੈਨੂੰ ਉਹ ਦੁਖੀ ਕਰਦਾ, ਮੈਂ ਉਹਦੇ ਨਾਲ ਬਦਲਾ ਲੈਣਾ, ਮੈਂ ਅਰਦਾਸ ਕਰੂੰਗਾ ਜਿਦਾ ਕਰਦੇ। ਮੈਂ ਵੇਖੇ ਲੋਕੀ ਗੱਲਾਂ ਕਰਦੇ, ਕਹਿੰਦੇ ਸੱਚੇ ਪਾਤਸ਼ਾਹ ਦਾ ਕਰ ਛੱਡੀ ਜਿਹਨੇ ਸਾਡੇ ਨਾਲ ਏਦਾਂ ਕੀਤਾ। ਕਿ ਉਹ ਬੰਦੇ ਆ ਕਿਹੜੇ ਰੱਬ ਦੀਆਂ ਗੱਲਾਂ ਕਰਦੇ? ਜਿਸ ਰੱਬ ਦਾ ਬਚਨ ਹੀ ਇਹ ਹੈ ਵੀ ਸਭ ਦਾ ਭਲਾ ਕਰ, ਉਹਦੇ ਸਾਹਮਣੇ ਖੜ ਕੇ ਝੂਠ ਬੋਲੀ ਜਾਂਦਾ, ਉਹਦੇ ਸਾਹਮਣੇ ਖੜ ਕੇ ਠੱਗੀਆਂ ਕਰੀ ਜਾਂਦਾ। ਭਾਵ ਅੰਦਰੋਂ ਕਪਟੀਆਂ ਸੀ ਤੇ ਬਾਹਰੋਂ ਚੰਗੇ ਬਣਦੇ। ਪਰ ਦੋਨੇ ਸਿੱਖਾਂ ਨੇ ਕਿਹਾ, ਕਹਿੰਦੇ ਮਹਾਰਾਜ ਕੰਮ ਕਾਜ ਵਿੱਚ ਹੇਰ ਫੇਰ ਕਰਦੇ, ਕੂੜ ਬੋਲਦੇ ਰਹੇ, ਲੋਕਾਂ ਨੂੰ ਨੀਚਾ ਵਿਖਾਉਂਦੇ ਰਹੇ, ਆਪਣੀ ਜਾਤ ਦਾ ਅਭਿਮਾਨ ਮਾਣ ਕਰਦੇ ਰਹੇ। ਪਰ ਹੁਣ ਅਸੀਂ ਆਪਣੇ ਮਨ ਤੋਂ ਦੁਖੀ ਹਾਂ, ਕਿਸੇ ਤੋਂ ਦੁਖੀ ਨਹੀਂ। ਚਰਨ ਕਮਲ ਪਰ ਕਰਿਓ ਪ੍ਰਣਾਮ, ਬੈਠ ਕਰਿਓ ਦਰਸ਼ਨ ਅਭਿਰਾਮ। ਸਤਿਗੁਰਾਂ ਦੇ ਚਰਨਾਂ ਤੇ ਬੰਦਨਾ ਕਰਕੇ ਦੋਨੋਂ ਤਿੰਨੋਂ ਸਿੱਖ ਬੈਠ ਕੇ ਕੋਲੇ। ਸਤਿਗੁਰੂ ਕਹਿੰਦੇ ਭਾਈ ਸੰਗਤ ਵਿੱਚ ਬੈਠੇ ਹੋ, ਨੀਵੇਂ ਹੋ ਕੇ ਆਇਆ ਕਰੋ। ਕਹਿੰਦੇ ਜੀ ਸਾਹਿਬ ਐਡਾ ਬਚਨ ਮਰਦ ਨੇ ਕਿਹਾ ਨੀਵੇਂ ਹੋ ਗਿਆ, ਮਤਲਬ ਨੀਵੇਂ ਨਹੀਂ ਹੋਏ। ਅਸੀਂ ਬਾਹਰੋਂ ਕਰੀ ਫਤਿਹ ਬੁਲਾਈ ਦੀ ਹੱਥ, ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਥੋੜਾ ਹੁੱਕ ਕੇ। ਤੇ ਮੈਂ ਕਹਿੰਦਾ ਗੱਡੀ 'ਚ ਬਹਿ ਕੇ ਸਾਡੇ ਅੱਗੇ ਯਾਰ ਕੋਈ ਆ ਕੇ ਬ੍ਰੇਕ ਲਾ ਦੇ, ਕੋਈ ਸਾਨੂੰ ਮਾੜੀ ਜੀ ਗੱਲ ਕਹਿ ਦੇ, ਅਸੀਂ ਮਰਨ ਨੂੰ ਜਾਂਦੇ ਕਿ ਤੈਨੂੰ ਬੰਦਾ ਬਣਾਉਣਾ, ਬਾਹਰ ਆ ਓਏ ਬਣਿਆ ਕੀ ਕਰਦਾ ਆਪਣੇ ਆਪ। ਹਾਲ ਸਾਡੀ ਘੜੀ 'ਚ ਅਸੀਂ ਕੀ ਆ ਤੇ ਘੜੀ 'ਚ ਕੀ ਆ। ਉਹ ਸਿੱਖਾਂ ਨੇ ਸਪਸ਼ਟ ਕਹਿਤਾ, ਕਹਿੰਦੇ ਮਹਾਰਾਜ ਸਾਡੇ ਅੰਦਰ ਜਦੋਂ ਕਪਟ ਆਉਂਦਾ ਨਾ ਫਿਰ ਸਾਨੂੰ ਇਹ ਲੱਗਦਾ ਵੀ ਮੈਂ ਸੱਚਾ ਉਹ ਮਾੜਾ। ਹੁੰਦਾ ਤਾਂ ਸਾਰਿਆਂ ਦੇ ਹੀ ਹੈ, ਮੰਨਦੇ ਥੋੜੀ। ਅਸੀਂ ਹਰ ਕੋਸ਼ਿਸ਼ ਕਰਦੇ ਵੀ ਬਸ ਅਸੀਂ ਹੀ ਚੰਗੇ ਹਾਂ। ਜਿਹਨੂੰ ਗੁਰਬਾਣੀ ਨੇ ਲਿਖਿਆ ਗੱਲੀ ਅਸੀਂ ਚੰਗੀਆਂ ਆਚਾਰੀ ਬੁਰੀਆਂ। ਮਹਾਰਾਜ ਕਹਿੰਦੇ ਹਾਂ ਲੋਕ ਸਮਾਜ ਵਿੱਚ ਹੈਗੇ ਗੱਲਾਂ ਨਾਲ ਚੰਗੇ ਨੇ, ਆਚਾਰ ਜੀਵਨ ਦੀ ਸੰਗਤਾ ਕਰਕੇ ਬੁਰੇ। ਕਰਮ ਤੇ ਸਾਡੇ ਬੁਰੇ ਆ, ਕੋਸ਼ਿਸ਼ ਕਰਦੇ ਹਾਂ ਲੋਕੀ ਸਾਨੂੰ ਚੰਗੇ ਬਣ ਕੇ ਰਹੀਏ। ਹਾਥ ਜੋਰ ਕਰ ਅਰਜ ਗੁਜਾਰੀ ਜਨਮ ਮਰਨ ਤੇ ਲਿਓ ਉਬਾਰੀ। ਪਾਤਸ਼ਾਹ ਜੰਮਣ ਮਰਨ ਤੋਂ ਬਚਾ ਲਓ। ਸਤਿਗੁਰੂ ਕਹਿੰਦੇ ਇੱਕ ਚੀਜ਼ ਫੋਲੋ ਕਰ ਲਓ ਜੀਵਨ ਦੇ ਵਿੱਚ, ਸਮਾਜ ਵਿੱਚ ਚੰਗੇ ਬਣ ਕੇ ਨਹੀਂ ਰਹਿਣਾ। ਤੁਸੀਂ ਕਹੋਗੇ ਯਾਰ ਫਿਰ ਕੀ ਗੱਲ ਕਰ, ਚੰਗੇ ਨਹੀਂ ਬਣਨਾ? ਨਹੀਂ, ਚੰਗੇ ਹੋ ਕੇ ਰਹਿਣਾ। ਬਣਨ ਵਿੱਚ ਹੋਣ ਵਿੱਚ ਫਰਕ। ਕੱਲ ਨੂੰ ਮੈਂ ਕਹਾਂ ਵੀ ਮੈਂ ਅਜੇ ਗੁਰੂ ਵਾਲਾ ਬਣਨਾ, ਪਤਾ ਨਹੀਂ ਕਦ ਬਣਨਾ, ਨਹੀਂ ਗੁਰੂ ਵਾਲਾ ਹੋ ਕੇ ਰਹਿਣਾ। ਪਾਤਸ਼ਾਹ ਨੇ ਮੈਨੂੰ ਆਪਣਾ ਬਣਾ ਲਿਆ, ਮੈਂ ਬਣਿਆ ਹੋਇਆ, ਬਸ ਉਹ ਸਮਾਂ ਨੇੜੇ ਆ ਰਿਹਾ, ਉਡੀਕ ਕਰ ਰਹੇ ਆ ਵੀ ਉਹ ਦਿਨ ਭਾਗਾਂ ਵਾਲਾ ਕਦੋਂ ਆ ਜਾਏ ਜਿੱਦਣ ਅਸੀਂ ਗੁਰੂ ਦੇ ਹੋ ਜੀ। ਗੁਰੂ ਤੇ ਸਾਡਾ ਹੈ ਹੀ ਹੈ, ਅਸੀਂ ਨਹੀਂ ਹੋਏ। ਅਸੀਂ ਕੀ ਕਹਿੰਦੇ ਫਿਰਦੇ, ਗੁਰੂ ਵਾਲੇ ਬਣ ਜਾਣਗੇ। ਮਹਾਰਾਜ ਕਹਿੰਦੇ ਸੱਚਾ ਨਹੀਂ ਬਣਨਾ, ਸੱਚਾ ਹੋ ਕੇ ਰਹਿਣਾ। ਚੰਗਾ ਨਹੀਂ ਬਣਨਾ ਯਾਰ, ਬਣੂਗਾ ਤੇ ਚੰਗਾ ਉਹ ਜਿਹੜਾ ਅੰਦਰੋਂ ਮਾੜਾ। ਮੈਂ ਬੁਰਾ ਹਾਂ, ਮੈਨੂੰ ਪਤਾ ਮੇਰੇ ਤੇ ਲੱਖਾਂ ਔਗਣ ਹੋਣਗੇ, ਪਰ ਮੈਂ ਤੁਹਾਡੇ ਸਾਹਮਣੇ ਚੰਗਾ ਬਣਨ ਦੀ ਪੇਸ਼ਕਸ਼ ਕਰਾਂ ਕਿ ਯਾਰ ਮੈਂ ਬਹੁਤ ਚੰਗਾ ਹਾਂ। ਉਹ ਬਣ ਰਿਹਾ ਨਾ, ਹੈ ਨਹੀਂ ਨਾ, ਤੇ ਜੋ ਹੈ ਉਹ ਸਾਹਮਣੇ ਬਣ ਕੇ ਰਹੀਏ। ਜਿੱਦਾਂ ਦੇ ਹੈਗੇ ਉਦਾਂ ਦੇ ਰਹੀਏ। ਲੋਕੀ ਕਹਿੰਦੇ ਉਹ ਬੰਦਾ ਨਾ ਚੰਗਾ ਬਣਦਾ ਨਹੀਂ, ਚੰਗਾ ਹੈਗਾ। ਉਹ ਸੱਚਾ ਬਣਦਾ ਨਹੀਂ, ਕਈ ਕੋਸ਼ਿਸ਼ ਕਰਦੇ ਸੱਚਾ ਬਣਨ, ਕਹਿੰਦੇ ਉਹ ਸੱਚਾ ਹੈ। ਉਹ ਧਰਮੀ ਬਣਦਾ ਨਹੀਂ, ਉਹ ਧਰਮੀ ਹੈ। ਆਖੋ ਸਤਿਨਾਮ। ਅਸੀਂ ਧਰਮੀ ਬਣਨ ਦਾ ਦਿਖਾਵਾ ਕਰਦੇ, ਧਰਮੀ ਹੈ ਨਹੀਂ। ਸੱਚੇ ਬਣ ਕੇ ਵਿਖਾਉਣੇ ਆ ਲੋਕਾਂ 'ਚ, ਵੱਡੇ ਬਣ ਕੇ ਵਿਖਾਉਣੇ ਆ, ਵੱਡੇ ਹੈ ਨਹੀਂ। ਗੁਰੂ ਪਾਤਸ਼ਾਹ ਕਹਿੰਦੇ ਚੰਗੇ ਨਹੀਂ ਬਣਨਾ, ਚੰਗੇ ਹੋ ਕੇ ਰਹਿਣਾ ਏ। ਸਹਤ ਕੁਟੰਬ ਹੋਏ ਕਲਿਆਣੇ ਅਸ ਕੀਜੈ ਉਪਦੇਸ਼ ਮਹਾਨੇ। ਸਾਨੂੰ ਉਪਦੇਸ਼ ਬਖਸ਼ਿਸ਼ ਕਰ ਰਹੇ ਨੇ, ਕਹਿੰਦੇ ਭਾਈ ਪਰਿਵਾਰ ਸਮੇਤ ਕਰ ਜੋਗੇ। ਹੁਣ ਇਹਨਾਂ ਬਚਨਾਂ ਨੂੰ ਸਮਝ ਗਏ ਸੀ, ਇਹ ਸਾਡੀ ਜ਼ਿੰਦਗੀ ਦੇ ਬੜਾ ਨੇੜੇ ਕੀ ਹੈ। ਮੰਨ ਲਓ ਅੱਜ ਮੇਰੇ ਕੋਲ ਖਾਣ ਨੂੰ ਰੋਟੀ ਹੈ, ਸਪੋਜ਼ ਇੱਕ ਬੋਲ ਯਾਰ ਮੈਂ ਲੋਕਾਂ ਨੂੰ, ਕੋਈ ਮੈਨੂੰ ਪੁੱਛਦਾ ਕੀ ਖਾਧਾ, ਮੈਂ ਕਿਹਾ ਮੈਂ ਪੀਜ਼ਾ ਖਾ ਕੇ, ਪਾਰਟੀ ਸੀ ਅੱਜ। ਇਹ ਕਿਉਂ ਨਹੀਂ ਦੱਸਦਾ ਵੀ ਅੱਜ ਰੋਟੀ ਨਹੀਂ ਮਿਲੀ, ਅੱਜ ਕੋਈ ਖਾਧਾ, ਅੱਜ ਪਾਣੀ ਪੀ ਕੇ ਸੁੱਤਾ, ਇਹ ਨਹੀਂ ਦੱਸਦਾ। ਕੋਸ਼ਿਸ਼ ਕਰਦੇ ਆ ਪ੍ਰਭਾਵ ਪਾਉਣ ਦੀ ਲੋਕਾਂ। ਜੇ ਪ੍ਰਭਾਵ ਉਸ ਚੀਜ਼ ਦਾ ਪਾਈਏ ਜਿਹੜੀ ਸਵਰਗ ਤੋਂ ਆਈ ਹੋਵੇ, ਲੋਕਾਂ ਕੋਲ ਹੋਵੇ ਨਾ, ਸਾਡੇ ਕੋਲ ਜਿਹੜੀਆਂ ਚੀਜ਼ਾਂ ਦੇ ਦਿਖਾਵੇ ਅਸੀਂ ਕਰਦੇ ਫਿਰਦੇ ਹਾਂ, ਲੋਕਾਂ ਨੇ ਪਾ ਕੇ ਹੰਡਾ ਕੇ ਖਾ ਕੇ ਸੁੱਟ ਦਿੰਦੀਆਂ, ਅਸੀਂ ਸਿਰ ਤੇ ਚੱਕੀ ਫਿਰਦੇ ਹਾਂ। ਚੰਗੇ ਬਣਨਾ ਨਹੀਂ, ਚੰਗੇ ਹੋ ਕੇ ਰਹਿਣਾ। ਜਿਹੋ ਜੇ ਹਾਂ ਉਹੋ ਜਿਹੇ ਰਹੀਏ, ਉਹੋ ਜਿਹੇ ਰਹੀਏ। ਗੱਲ ਗੱਲ ਤੇ ਮੈਨੂੰ ਗੁੱਸਾ ਆਵੇ, ਪਰ ਮੈਂ ਲੋਕਾਂ ਸਾਹਮਣੇ ਨਿਮਰਤਾਵਾਨ ਬਣ ਕੇ ਵਿਖਾਵਾਂ ਵੀ ਮੈਨੂੰ ਨਹੀਂ ਜੀ ਗੁੱਸਾ ਛੇਤੀ ਆਉਂਦਾ ਕਿਸੇ ਤੇ, ਮੈਂ ਤੇ ਕਹਿੰਦਾ ਹੀ ਕਿਸੇ ਨੂੰ ਕੁਛ ਨਹੀਂ, ਬੜੀ ਦੇਰ ਤੱਕ ਬਰਦਾਸ਼ਤ ਕਰਦਾ। ਇਹ ਬਣ ਕੇ ਵਿਖਾਉਣ ਦੀ ਕੋਸ਼ਿਸ਼ ਹੈ। ਆ ਕਈ ਵਾਰ ਵੱਡੇ ਵੱਡੇ ਸਾਧ ਪਖੰਡੀ ਲੋਕਾਂ ਨਾਲ ਕਿੰਨਾ ਕੁਝ ਕਰਦੇ ਆ, ਬਣ ਕੇ ਵਿਖਾਉਂਦੇ ਆ, ਘੜੀ ਪਲ ਚ ਗਾਉਣ ਵਾਲੀ ਹੋ ਜਾਂਦੀ ਹੈ। 1 ਮਿੰਟ ਲੱਗਦਾ ਕਿਉਂਕਿ ਉਹ ਬਣ ਰਹੇ ਸੀ, ਹੈ ਨਹੀਂ। ਸਤਿਗੁਰੂ ਕਹਿੰਦੇ ਤੂੰ ਸਿੱਖ ਹੋ ਕੇ ਰਿਹਾ ਕਰ, ਤੂੰ ਸੱਚ ਬੋਲਿਆ ਕਰ, ਚੰਗੇ ਰਹੋ, ਜਿਵੇਂ ਦੇ ਹੈਗੇ ਉਵੇਂ ਦੇ ਰਹੋ, ਕਪਟ ਨਾ ਰੱਖੋ। ਸਤਿਗੁਰੂ ਕਹਿੰਦੇ ਤੁਹਾਡੇ ਪਰਿਵਾਰ ਦਾ ਉਧਾਰ ਰੱਬ ਆਪੇ ਕਰੂਗਾ। ਉਹ ਸਭ ਨਾਮ ਭਲਾ ਆਪੇ ਗੁਰੂ ਨੇ ਕਰ ਦੇਣਾ। ਸੋ ਸਮਾਂ ਸਮਾਪਤ ਹੈ। ਗੁਰੂ ਰਾਮਦਾਸ ਮਹਾਰਾਜ ਪਿਆਰੇ ਸਿੱਖਾਂ ਨੂੰ ਬੜਾ ਪਿਆਰਾ ਉਪਦੇਸ਼ ਬਖਸ਼ਿਸ਼ ਕਰ ਰਹੇ ਨੇ, ਤੇ ਇਹ ਉਪਦੇਸ਼ ਸਤਿਗੁਰੂ ਸਾਨੂੰ ਵੀ ਦਿੰਦੇ ਆ। ਸਾਡੇ ਤੇ ਰੋਜ਼ ਕਿਰਪਾ ਠੀਕ ਹੈ, ਅਸੀਂ ਉਸ ਕਿਰਪਾ ਨੂੰ ਕਈ ਵਾਰ ਸਮਝਦੇ ਨਹੀਂ। ਨਿਤ ਕਿਰਪਾ, ਨਿਤ ਬਖਸ਼ਿਸ਼, ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਸਾਡੀ ਝੋਲੀ ਪਾ ਰਹੇ ਨੇ। ਕਿਤੇ ਕੋਈ ਤੇ ਪਾਪ ਛੱਡਦਾ ਹੋ, ਮੇਰੇ ਤੇ ਵਿਸ਼ਵਾਸ ਹੈ, ਕਿਸੇ ਦਾ ਤਾਂ ਪਤਾ ਨਹੀਂ ਕਿ ਮੇਰਾ ਤੇ ਗੁਰੂ ਰਾਮਦਾਸ ਪਾਤਸ਼ਾਹ ਰੋਜ਼ ਇੱਕ ਪਾਪ ਕਰਦੇ। ਕਿਉਂ? ਮੈਨੂੰ ਮਾਣ ਆਉਂਦੀ ਸੰਗਤ ਤੇ, ਮੈਨੂੰ ਆਸ ਹੈ
ਉਹਦੀ ਬਖਸ਼ਿਸ਼ ਤੇ ਵੀ ਸੱਚੇ ਪਾਤਸ਼ਾਹ ਤੇਰੇ ਦਰ ਤੇ ਦੂਰੋਂ ਮੱਥਾ ਟੇਕਣ ਵਾਲੇ ਦਾ ਭਲਾ ਹੋ ਜਾਂਦਾ ਜੇ ਤੁਸੀਂ ਕਿਰਪਾ ਕਰਕੇ ਕੋਲ ਬਿਠਾਉਣ। ਠੀਕ ਆ ਅਸੀਂ ਤੁਰੇ ਆ, ਪਰ ਕਿਰਪਾ ਤੁਹਾਡੀ ਜ਼ਰੂਰ ਵਰਤਦੀ ਆ। ਆਖੋ ਸਤਿਨਾਮ। ਸਾਰਿਆਂ ਤੇ ਵਰਤਦੀ ਆ ਜੀ, ਬਿਨਾਂ ਭਾਗਾਂ ਦਾ ਕੋਈ ਸੰਗਤ ਵਿੱਚ ਨਹੀਂ ਆ ਸਕਦਾ। ਗੁਰੂ ਬੁਲਾਉਂਦੇ ਤਾਂ ਆਉਂਦੇ। ਕੱਲ ਦੇ ਦੀਵਾਨਾਂ ਚ ਆਨੰਦ ਮਾਣਾਂਗੇ। ਵਾਹਿਗੁਰੂ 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 ਵਾਹਿਗੁਰੂ।